जस टीवी देख रहे हो तुसीं, मैं केपी सिंह तुहाड़ा स्वागत करदा हां। प्रधानमंत्री देश दे प्रधानमंत्री नरेंद्र मोदी जिहड़े मन की बात भी करदे हैगे आ, ते उहनां नूं 4.5 साल तों उपर हो गया मुल्क की सियासत दे विच प्रधानमंत्री दे तौर ते, ते उहनां ने बहुत इहो जिहियां प्राप्तियां अपनी गणवाईयां हैगियां, ते उहनां प्राप्तियां ते कई बार सवाल भी उठे हैगे आ। पर वार वार इह गल कहिंदे हैगे आ कि असीं बोलदे हैगे आ तां करके असीं लोकां दे जां विरोधियां दे विच खड़कदे भी हैगे आ। पर इस सब दे विचाले सवाल साबका प्रधानमंत्री डॉक्टर मनमोहन सिंह ते चुके जांदे आ कि वह बोलते नहीं सीगे, वह साइलेंट रहिंदे सीगे। साबका प्रधानमंत्री डॉक्टर मनमोहन सिंह हुण बोले है कि ते बोले पता नहीं किहड़े मोड़ ते आ गए ते क्यों बोले हैगे, उस सवाल का जवाब लभण की कोशिश करांगे। असीं सवाल इक्को पुछांगे, पीएम नूं कित्थे बोलना चाहिए। अभ्यास क्यों कर रहे हैं मनमोहन बनाम मोदी। दिल्ली में साबका प्रधानमंत्री डॉक्टर मनमोहन सिंह ने एक बड़ा बयान दिता, अपनी किताब चेंजिंग इंडिया की घुंड चुकाई मौके पीएम मोदी से निशाना साधा गया। मैं प्रेस नाल गलबात करन तो डरता नहीं सीगा, ये वड्डा बयान आ जिहड़ा वो डॉक्टर मनमोहन सिंह होरां ने दिता। मैनू साइलेंट पीएम कहा जाता सी पर मेरी किताब करेगी खुलासे, ये किताब की घुंड चुकाई मौके उन्होंने ये महत्वपूर्ण बयान दिते। प्रधानमंत्री नरेंद्र मोदी के कार्यकाल में 6 महीने तो भी घट समा बाकी रह गया है, हुण तक एक भी प्रेस कॉन्फ्रेंस ना करके विरोधी धिर दे निशाने ते मोदी अज तो कई महीने पहला ही शुरू हो गए सीगे कि ये कल्ले प्रधानमंत्री ना हो जाए जिहड़े कदे भी प्रेस कॉन्फ्रेंस नहीं जिन्होंने की अपने दौर दे विच। ते डॉक्टर मनमोहन सिंह होरां ने क्या किया पहला सुन लिया। दिस वॉल्यूम पर्टिकुलरली द वॉल्यूम विच डील्स विद द प्राइम मिनिस्टर स्पीक्स, आई सर्टनली वुड लाइक टू से दैट आई वॉज नॉट द प्राइम मिनिस्टर who was afraid of talking to the press. I met the press regularly, and on every foreign trip that I undertook, I had a press conference on return in the plane or after immediately after landing. People say I was a silent prime minister. I think these volumes speak for themselves, and I don't want to boast about my goals or my achievements as the prime minister, but the events that took place are well described. Sawal ko puchha gaya si, सवाल असं पूछा गया प्रधानमंत्री नरेंद्र मोदी से साबका प्रधानमंत्री डॉक्टर मनमोहन सिंह चो किस दे मौन ते सवाल होने चाहिए है। वैसे सवाल तो असं बहस करा, खास पैनल साढ़े मौजूद हैगा स्टूडियो के तारुफ करा रहे हैं सरबजीत धालीवाल जी, सीनियर पत्रकार ने लंबा तजर्बा इन्हों का 3 दहाके तो उपर का तजर्बा है। धालीवाल साहब थोड़ा बहुत स्वागत है। सुरजीत सिंह स्वैच कांग्रेस के बुलारे ने, स्वैच साहब थोड़ा बहुत स्वागत है। डॉक्टर मेजर ए पी सनवारिया साहब भारतीय जनता पार्टी के बुलारे ने, सनवारी साहब थोड़ा बहुत स्वागत है। प्रोफेसर मनजीत सिंह स्वराज पार्टी तो ने, प्रोफेसर मनजीत सिंह जी थोड़ा बहुत स्वागत है। नाले समाज शास्त्री भी है रौनकी राम जी, पोलीटिकल एनालिस्ट के तौर पर साडा मौजूद रहणगे। रौनकी राम थोड़ा बहुत स्वागत है। डॉक्टर रौनकी राम इन्हों का लंबा तजर्बा हैगा राजनीति शास्त्र के, किस तरीके पढ़ाई कराई जाती है तो बोलना की हैगा तो कदों बोलना हैगा तो किवें उन्होंने तोलना हैगा। रौनकी राम जी थोड़ा बहुत स्वागत करता मेरे को। फिर सवाल सब तो पहला स्वैच साहब तुहानू करना चाहूँगा। स्वैच साहब डॉक्टर मनमोहन सिंह खरां दे बारे वार बार गल की जाती कि मौन रहिंदे नेगे, तो हुण तां मौन है नहीं, उन्होंने जवाब दिता हैगा मौन कौन हैगा। देखो जिहड़े प्रधानमंत्री दा अहुदा हुंदा ना जी, उहदे इक गरिमा हुंदी है, उस अहुदे दी जिहड़ी गरिमा है वह बहुत रखनी जरूरी हुंदी है। तो किसी भी पार्टी सरकार होवे जिहड़ा प्रधानमंत्री हुंदा है वह पूरे देश का प्रधानमंत्री हुंदा है। तो मोदी जी ने मतलब प्रधानमंत्री बनन तो लैके हुण तक जो उन्हां दा एज ए बतौर बीजेपी का कैंडीडेट या बीजेपी का प्रचारक जो स्टार कंपेनर होंगे जो प्रचार के भाषण देंदे होंगे दूजिया पार्टियों के खिलाफ आ फलाना धिमका, उन्होंने उही मोड रखी अपनी। उन्होंने जिहड़ा लोगों नाल देखो प्रधानमंत्री का फर्ज बनता है कि आपकी गल करनी तो लोगों की गल सुननी, खासकर जिहड़ा साडी जिहड़ी डेमोक्रेसी का लोकतंत्र का चौथा थंब जिहड़ा हैगा मीडिया जिहड़ा हैगा, क्योंकि मीडिया बड़े तिखे सवाल भी करता, तुसीं सानूं करदे हो घेरदे भी होगे सानूं, ये फर्ज भी बढ़ना क्योंकि वो लोगों के बिहाफ से कर रहे हैं। एमरजेंसी भी ला दें मीडिया से, नहीं
ਜੋ ਜਿਹਨੇ ਵੀ ਕੋਈ ਵੀ ਐਮਰਜੈਂਸੀ ਲਾਉਂਦਾ ਇਸ ਤੋਂ ਵੱਡਾ ਹੋਰ ਜਿਹੜੀ ਹੈਗੀ ਹੈ ਇੱਕ ਡੈਮੋਕ੍ਰੇਸੀ ਦੀ ਅਟੈਕ ਹੁੰਦੀ ਹੈ ਗਲਤ ਬਿਲਕੁਲ ਐਮਰਜੈਂਸੀ ਜੋ ਕਾਂਗਰਸ ਬਿਲਕੁਲ ਕਾਂਗਰਸ ਨੇ ਉਸ ਵੇਲੇ ਕਿੰਨੀ ਉਹਦੀ ਦੁਖਤਾ ਚਿੰਨੀ ਹੁਣ ਤੱਕ ਹੁੰਦੀ ਆ ਰਹੀ ਹੈ ਕਿਸੇ ਨੇ ਵੀ ਜਸਟੀਫਾਈ ਨਹੀਂ ਕੀਤਾ ਉਹ ਗਲਤ ਸੀਗਾ ਬਿਲਕੁਲ ਨਹੀਂ ਸੁਧਰ ਦੀ ਗੱਲ ਇਹ ਹੈਗੀ ਹੈ ਕਿ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਕਾਂਗਰਸ ਤੁਸੀਂ ਦੂਰ ਦੂਰ ਦੇਖੋ ਦਸ ਜਿਹੜਾ ਹੈਗਾ ਦੋ ਟਾਈਮ ਰਿਹਾ ਜੀ ਆਪਣਾ ਮਨਮੋਹਨ ਸਿੰਘ ਜੀ ਡਾਕਟਰ ਮਨਮੋਹਨ ਸਿੰਘ ਜੀ ਦੋ ਟਾਈਮ ਦਸ ਸਾਲ ਰਹੇ ਹੈਗੇ ਦਸ ਸਾਲ ਦੇ ਵਿੱਚ ਉਹਨਾਂ ਦੇ ਕੰਮ ਬੋਲਦੇ ਹੈ ਤੇ ਜਿੱਥੇ ਜਿੱਥੇ ਲੋੜ ਪੈਂਦੀ ਸੀ ਇੰਟਰੈਕਸ਼ਨ ਜਿਹੜਾ ਮੀਡੀਆ ਨਾਲ ਵੀ ਕਰਦੇ ਸੀ ਲੇਕਿਨ ਮੋਦੀ ਵੇਲੇ ਕੀ ਹੈ ਪਹਿਲਾਂ ਡਾਕਟਰ ਮਨਮੋਹਨ ਸਿੰਘ ਦਾ ਮਿਊਟ ਵਾਲਾ ਬਟਨ ਕਿੰਨੇ ਦੱਬਿਆ ਹੋਇਆ ਸੀ ਮੋਦੀ ਵੇਲੇ ਵਨ ਵੇ ਟ੍ਰੈਫਿਕ ਹੈਗੀ ਵਨ ਵੇ ਟ੍ਰੈਫਿਕ ਹੈ ਜੋ ਮੋਦੀ ਬੋਲਦੇ ਆ ਵਨ ਵੇ ਟ੍ਰੈਫਿਕ ਬੋਲਦੇ ਆਪਣੇ ਮਨ ਦੀ ਗੱਲ ਕਰਦੇ ਆ ਲੋਕਾਂ ਦੇ ਮਨ ਦੀ ਗੱਲ ਨਹੀਂ ਸੁਣਦੀ ਲੋਕਾਂ ਨੇ ਸਿਰਫ ਹੁਣ ਤੁਸੀਂ ਰੀਸੈਂਟ ਕਾਂਗਰਸ ਦੇ ਮੁਤਾਬਕ ਤਿੰਨ ਸੂਬਿਆਂ ਦੇ ਵਿੱਚ ਹੁਣ ਲੋਕਾਂ ਨੇ ਮਨ ਦੀ ਗੱਲ ਕੀਤੀ ਹੈ ਉਹ ਪਰਚੀ ਨਾਲ ਲੋਕਾਂ ਨੇ ਮਨ ਕੀਤੀ ਹੈ ਲੋਕਾਂ ਨੇ ਆਪਣੇ ਮਨ ਦੀ ਗੱਲ ਪ੍ਰਧਾਨ ਮੰਤਰੀ ਨੂੰ ਸੁਣਾਈ ਹੈਗੀ ਠੀਕ ਹੈ ਸਨਵਾਰੀ ਸਾਹਿਬ ਸੁਣਾਈ ਜੀ ਕਿ ਪ੍ਰਧਾਨ ਮੰਤਰੀ ਸਾਹਿਬ ਪ੍ਰੈਸ ਕਾਨਫਰੰਸ ਕਿਉਂ ਨਹੀਂ ਕਰਦੇ ਕਿ ਕਿ ਵੀ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿੰਦਾ ਕਿ ਮਨਮੋਹਨ ਸਿੰਘ ਜੀ ਨੂੰ ਮੈਂ ਮੁਬਾਰਕ ਦੇਦਾ ਕਿ ਉਹ ਕਹਿੰਦੇ ਮੈਂ ਪ੍ਰੈਸ ਨਾਲ ਅਫਰੇਡ ਨਹੀਂ ਹਾਂ ਮੈਂ ਪੁੱਛਣਾ ਚਾਹੁੰਦਾ ਕਿ ਸਾਥੀ ਕਹਿੰਦੇ ਕਿ ਡਰਦੇ ਕਿਹਦੇ ਨਾਲ ਨੇ ਉਹ ਹੁਣ ਮੇਰੇ ਸਾਥੀ ਨੇ ਕਿਹਾ ਕਿ ਜੀ ਪ੍ਰਧਾਨ ਮੰਤਰੀ ਦੀ ਗਰਿਮਾ ਹੋਣੀ ਚਾਹੀਦੀ ਹੈ ਹੁਣ ਮੈਂ ਇਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਪ੍ਰਧਾਨ ਮੰਤਰੀ ਕਿੱਦਾਂ ਬਣਦਾ ਹੈ ਮੈਂ ਇੱਕ ਸਵਾਲ ਕੀਤਾ ਸੀਗਾ ਪ੍ਰੈਸ ਕਾਨਫਰੰਸ ਕਿਉਂ ਨਹੀਂ ਕਰਦੇ ਤੁਸੀਂ ਇੱਥੇ ਵੀ ਮੀਡੀਆ ਦੇ ਸਵਾਲ ਦਾ ਜਵਾਬ ਨਹੀਂ ਦੇ ਰਹੇ ਨਾ ਮੈਂ ਤੁਹਾਨੂੰ ਸਵਾਲ ਕਰ ਰਿਹਾ ਨਾ ਉਹ ਸਵਾਲ ਦਾ ਜਵਾਬ ਦੇ ਦਿਓ ਨਹੀਂ ਤੁਸੀਂ ਕਹਦੋ ਸਵਾਲ ਠੀਕ ਨਹੀਂ ਹੈਗਾ ਨਹੀਂ ਮੈਂ ਸਵਾਲ ਬਿਲਕੁਲ ਠੀਕ ਹੈ ਪ੍ਰੈਸ ਕਾਨਫਰੰਸ ਕਿਉਂ ਨਹੀਂ ਕਰਦੇ ਭਾਰਦੇ ਪ੍ਰਧਾਨ ਮੰਤਰੀ ਮੈਂ ਇਹ ਕਹਿ ਰਿਹਾ ਕਿ ਸਾਡੇ ਪ੍ਰਧਾਨ ਮੰਤਰੀ ਜੀ ਨੂੰ ਪ੍ਰੈਸ ਸਾਡੇ ਕੋਲ ਕੈਬਨਿਟ ਨੇ ਇੰਨੇ ਸਾਰੇ ਮਿਨਿਸਟਰ ਨੇ ਮੇਰੇ ਜੈਸੇ ਬੁਲਾਰੇ ਨੇ ਪ੍ਰੈਸ ਕਾਨਫਰੰਸ ਸਾਡੀ ਪਾਰਟੀ ਦੀ ਹਰ ਰੋਜ਼ ਹੁੰਦੀਆਂ ਨੇ ਪ੍ਰਧਾਨ ਮੰਤਰੀ ਜੀ ਜਾਂ ਤਾਂ ਇਹ ਲੱਗੂ ਕਿ ਜਿਹੜੀ ਸਾਡੇ ਕੈਬਨਿਟ ਦੇ ਲੋਕ ਉਹਨੂੰ ਕੋਈ ਗੱਲ ਨੂੰ ਆਪ ਜੀ ਦੇ ਸਵਾਲਾਂ ਨੂੰ ਜਵਾਬ ਦੇਣ ਕਾਬਿਲ ਨਾ ਹੋ ਤਾਂ ਪ੍ਰਧਾਨ ਮੰਤਰੀ ਦੇਊਗਾ ਜਾਂ ਪ੍ਰਧਾਨ ਮੰਤਰੀ ਪੁੱਛਿਆ ਜਾ ਰਿਹਾ ਨਾ ਸਵਾਲ ਤਾਂ ਇਹੀ ਪੁੱਛਿਆ ਜਾ ਰਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਜਵਾਬ ਦੇਣਾ ਨਹੀਂ ਚਾਹੁੰਦੇ ਇਹ ਪ੍ਰੈਸ ਨਾਲ ਗੱਲ ਹੀ ਕਰਨਾ ਪ੍ਰਧਾਨ ਮੰਤਰੀ ਉੱਤੇ ਪੁੱਛ ਕੇ ਆਊਗਾ ਕਿ ਮੈਂ ਬੋਲੂ ਕੀ ਤਾਂ ਸਾਡੇ ਉਹ ਰਿਵਾਜ ਨਹੀਂ ਕਿ ਪ੍ਰਧਾਨ ਮੰਤਰੀ 10 ਜਨਪਦ ਤੋਂ ਪੁੱਛ ਕੇ ਆਊਗਾ ਮੈਂ ਬੋਲੂ ਕਿਆ ਉੱਤੇ ਨਾ ਤਾਂ ਇਹਦਾ ਹੋਇਆ ਕਿ ਚੁੱਪ ਹੀ ਰਹੂਗਾ ਤਾਂ ਬੈਟਰ ਰਹੂਗਾ ਅੱਛਾ ਠੀਕ ਹੈ ਧਾਲੀਵਾਲ ਸਾਹਿਬ ਹੁਣ ਤੁਸੀਂ ਕਹੋਗੇ ਸਵਾਲ ਤੁਹਾਨੂੰ ਮੈਂ ਕੀ ਪੁੱਛਾਂ ਮੈਂ ਸਵਾਲ ਬੜਾ ਸਿੰਪਲ ਜਿਹਾ ਪੁੱਛੂੰਗਾ ਤੁਸੀਂ ਪੱਤਰਕਾਰ ਹੋ ਧਾਲੀਵਾਲ ਸਾਹਿਬ ਕਿ ਦਿਲ ਕਰਦਾ ਹੀ ਪ੍ਰਧਾਨ ਮੰਤਰੀ ਸਾਹਿਬ ਨਾਲ ਸਿੱਧੀ ਗੱਲਬਾਤ ਹੋਵੇ ਸਿੱਧੇ ਸਵਾਲ ਕੀਤੇ ਜਾਣ ਬਿਲਕੁਲ ਹੋਣੇ ਚਾਹੀਦੇ ਆ ਜੀ ਦੇਖੋ ਪ੍ਰਧਾਨ ਮੰਤਰੀ ਦਾ ਇੱਕ ਆਪਣਾ ਸਟੇਟਸ ਹੁੰਦਾ ਸਥਾਨ ਹੁੰਦਾ ਹੈ ਮਤਲਬ ਗਵਰਨਮੈਂਟ 'ਚ ਉਹਨਾਂ ਦੀ ਰਿਪਲੇਸਮੈਂਟ ਕੋਈ ਹੋਰ ਨਹੀਂ ਬਣ ਸਕਦਾ ਜੇ ਤੁਸੀਂ ਕਹੋ ਕਿ ਜੇਟਲੀ ਸਾਹਿਬ ਜੇ ਕੋਈ ਬਿਆਨ ਦੇ ਦੇਣ ਜਾਂ ਆਪਣਾ ਕਹਿੰਦਾ ਦੂਸਰੇ ਜਿਹੜੇ ਮੰਤਰੀ ਸਾਹਿਬਾਨ ਨੇ ਉਹ ਕੋਈ ਬਿਆਨ ਦੇਣ ਉਹ ਬਿਲਕੁਲ ਨਹੀਂ ਗੱਲ ਜਚਦੀ ਹੈਗੀ ਦੇਸ਼ ਨੂੰ ਘੱਟੋ ਘੱਟ ਦੇਸ਼ ਸਾਲ ਵਿੱਚ ਘੱਟੋ ਘੱਟ ਪ੍ਰਧਾਨ ਮੰਤਰੀ ਨੂੰ 2 ਜਾਂ 3 ਪ੍ਰੈਸ ਕਾਨਫਰੰਸਾਂ ਜ਼ਰੂਰ ਕਰਨੀਆਂ ਚਾਹੀਦੀਆਂ ਬੜੇ ਲੋਕਾਂ ਦੇ ਮਨ 'ਚ ਸਵਾਲ ਹੁੰਦੇ ਨੇ ਜਿਹੜੇ ਕਿ ਸਿਰਫ ਪ੍ਰਧਾਨ ਮੰਤਰੀ ਹੀ ਜਵਾਬ ਦੇ ਸਕਦਾ ਜਿਹਨਾਂ ਦੇ ਸਵਾਲਾਂ ਦੇ ਜਵਾਬਾਂ ਦੇ ਜਿਹਨਾਂ ਜਵਾਬ ਮਤਲਬ ਸਵਾਲਾਂ ਦੇ ਜਵਾਬ ਸਿਰਫ ਪ੍ਰਧਾਨ ਮੰਤਰੀ ਦੇ ਸਕਦਾ ਦੂਜੇ ਮੰਤਰੀ ਉਹਨਾਂ ਦੀ ਰਿਪਲੇਸਮੈਂਟ ਕਦੇ ਨਹੀਂ ਬਣਦੇ ਔਰ ਫਿਰ ਤਾਂ ਪ੍ਰਧਾਨ ਮੰਤਰੀ ਦੇ ਅਹੁਦੇ ਦੀ ਲੋੜ ਹੀ ਨਹੀਂ ਸੀ ਜੇ ਫਰਜ਼ ਕਰੋ ਦੂਸਰੇ ਮੰਤਰੀ ਉਹਨਾਂ ਦੀ ਰਿਪਲੇਸਮੈਂਟ ਬਣ ਸਕਦੇ ਹੋਣ ਜਾਂ ਦੂਸਰੇ ਕੈਬਨਿਟ ਮੰਤਰੀ ਉਹਨਾਂ ਦੇ ਬਿਹਾਫ 'ਤੇ ਜਵਾਬ ਦੇ ਸਕਦੇ ਹੋਣ ਫਿਰ ਉਹਨਾਂ ਪ੍ਰਧਾਨ ਮੰਤਰੀ ਦੇ ਉਹਦੀ ਕੋਈ ਜ਼ਰੂਰਤ ਨਹੀਂ ਹੈਗੀ ਪ੍ਰਧਾਨ ਮੰਤਰੀ ਤਾਂ ਹੀ ਚੁਣਿਆ ਜਾਂਦਾ ਹੈ ਕਿ ਉਹ ਦੇਸ਼ ਦਾ ਇੱਕ ਪ੍ਰਮੁੱਖ ਨਹੀਂ ਜਿਹਨਾਂ ਨੂੰ ਇਹ ਮਨਮੋਹਨ ਸਿੰਘ ਕਹਿੰਦੇ ਰਹੇ ਆ ਜਿਹੜੇ ਇਲਜ਼ਾਮ ਲਾਉਂਦੇ ਰਹੇ ਆ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ 'ਤੇ ਉਹ ਤਾਂ ਇਹ ਕਹਿੰਦੇ ਆ ਕਿ ਮੈਂ ਤਾਂ ਵਿਦੇਸ਼ ਦੌਰਿਆਂ ਤੋਂ ਆ ਕੇ ਵੀ ਪ੍ਰੈਸ ਕਾਨਫਰੰਸ ਕਰਦਾ ਸੀਗਾ ਰੂਬਰੂ ਹੁੰਦਾ ਸੀ ਨਹੀਂ ਠੀਕ ਹੈ ਦੇਖੋ ਇਹ ਪਹਿਲੇ ਪ੍ਰਧਾਨ ਮੰਤਰੀ ਹੈਗੇ ਨੇ ਆਪਣੇ ਮੋਦੀ ਸਾਹਿਬ ਜਿਨ੍ਹਾਂ ਨੇ ਪ੍ਰੈਸ ਨੂੰ ਨਾਲ ਲਿਜਾਣ ਦੀ ਜਿਹੜੀ ਰਵਾਇਤ ਸੀਗੀ ਸ਼ੁਰੂ ਤੋਂ ਚੱਲੀ ਆ ਰਹੀ ਹੈ ਉਹ ਤੋੜੀ ਹੈ ਹਾਲਾਂਕਿ ਦੂਸਰੇ ਮੰਤਰੀ ਸਾਹਿਬਾਨ ਜਿਹੜੇ ਲੈ ਕੇ ਜਾਂਦੇ ਨੇ ਪ੍ਰੈਸ ਵਾਲਿਆਂ ਨੂੰ ਜਿਵੇਂ ਮਾਪਤ ਆਪਣਾ ਗਏ ਸੀਗੇ ਕਿ ਸੁਸ਼ਮਾ ਸਵਰਾਜ ਜੀ ਬਾਹਰ ਗਏ ਸੀ ਉਹ ਪ੍ਰੈਸ ਦਾ ਡੈਲੀਗੇਸ਼ਨ ਨਾਲ ਲੈ ਕੇ ਗਏ ਸੀ ਹੋਰ ਦੂਸਰੇ ਮੰਤਰੀ ਵੀ ਨਾਲ ਲਿਜਾਂਦੇ ਹੈਗੇ ਨੇ ਪਰ ਇਹ ਪਹਿਲੇ ਪ੍ਰਧਾਨ ਮੰਤਰੀ ਜਿਨ੍ਹਾਂ ਨੇ ਕਦੇ ਪ੍ਰੈਸ ਨੂੰ ਨਾਲ ਨਹੀਂ ਲੈ ਕੇ ਗਏ ਜਦੋਂ ਪਹਿਲੀ ਵਾਰ ਇਹਨਾਂ ਨੇ ਰਵਾਇਤ ਸ਼ੁਰੂ ਕੀਤੀ ਤਾਂ ਪ੍ਰੈਸ ਵਾਲੇ ਦੂਰ ਖੜ੍ਹ ਕੇ ਹਾਕਾਂ ਮਾਰਦੇ ਸੀਗੇ ਪ੍ਰਧਾਨ ਮੰਤਰੀ ਸਾਹਿਬ ਸਾਨੂੰ ਇੱਕ ਬਾਈਟ ਦੇ ਜਾਓ ਕਈ ਮਤਲਬ ਕਹਿੰਦੇ ਤੁਸੀਂ ਸਾਨੂੰ ਸਾਡੇ ਨਾਲ ਗੱਲ ਕਰ ਲਓ ਪਰ ਇਹਨਾਂ ਨੇ ਸਟੇਟ ਤੌਰ 'ਤੇ ਸਿੱਧੇ ਤੌਰ 'ਤੇ ਬਿਲਕੁਲ ਜਵਾਬ ਦਿੱਤਾ ਸੀ ਕਿ ਮੈਂ ਨਹੀਂ ਗੱਲ ਕਰਨੀ ਅਤੇ ਨਾਲ ਨਹੀਂ ਲੈ ਕੇ ਗਏ ਅਤੇ ਨਾ ਹੀ ਕਦੇ ਆ ਕੇ ਇਹਨਾਂ ਨੇ ਵਿਦੇਸ਼ ਦੌਰੇ ਤੋਂ ਆ ਕੇ ਪ੍ਰੈਸ ਕਾਨਫਰੰਸ ਕੀਤੀ ਇਹ ਗੱਲ ਸੱਚਾਈ ਹੈ ਇਹ ਟਰੁੱਥ ਹੈ ਮਤਲਬ ਵਾਪਸ ਆਊਂਗਾ ਮੈਂ ਛੋਟਾ ਵਕਫਾ ਲੈਣਾ ਜਿਹੜੀ ਗੱਲ ਤੁਸੀਂ ਕੀਤੀ ਨਾ ਕਿ ਨਾਲ ਨਹੀਂ ਲੈ ਕੇ ਜਾਂਦੇ ਹੈਗੇ ਮੈਂ ਉਸ ਸਵਾਲ 'ਤੇ ਵਾਪਸ ਆਊਂਗਾ ਕਿਉਂਕਿ ਉਸ ਸਵਾਲ ਨੂੰ ਲੈ ਕੇ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਟਰੋਲ ਕੀਤਾ ਜਾਂਦਾ ਹੈਗਾ ਕਿ ਮੀਡੀਆ ਕਿਉਂ ਨਹੀਂ ਨਾਲ ਜਾ ਰਹੀ ਅਤੇ ਮੀਡੀਆ ਨੂੰ ਜਾਣਾ ਕਿਉਂ ਚਾਹੀਦਾ ਹੈਗਾ ਪੀ ਐੱਮ ਨੂੰ ਕਿੱਥੇ ਬੋਲਣਾ ਚਾਹੀਦਾ ਸਾਡਾ ਸਵਾਲ ਇੱਕੋ ਹੀ ਹੈ ਰੈਲੀਆਂ 'ਚ ਗਰਜਣ ਵਾਲੇ ਮੀਡੀਆ ਸਾਹਮਣੇ ਕਿਉਂ ਨਹੀਂ ਬੋਲਦੇ ਗਏ ਫਿਰ ਤੋਂ ਵਾਪਸ ਆ ਸਵਾਲ ਅਸੀਂ ਇੱਕੋ ਪੁੱਛ ਰਹੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ 'ਚੋਂ ਕਿਸ ਦੇ ਮੌਨ 'ਤੇ ਸਵਾਲ ਉੱਠਣੇ ਚਾਹੀਦੇ ਹੈਗੇ ਆ
ਪ੍ਰਧਾਨਮੰਤਰੀ ਸਾਹਿਬ ਨੇ ਇੱਕ ਫੋਰਮ ਦੇ ਵਿੱਚ ਇੰਟਰਵਿਊ ਦਿੱਤਾ ਸੀਗਾ ਲੰਡਨ ਜਦੋਂ ਗਏ ਸੀਗੇ, ਇੱਕ ਉਹਨਾਂ ਦੋ ਕੁ ਇੰਟਰਵਿਊ ਉਹਨਾਂ ਨੇ ਇੱਥੇ ਦਿੱਤੇ ਆ ਸਿਲੈਕਟਿਵ ਚੈਨਲਸ ਨੂੰ। ਸਵਾਲ ਇਹ ਹੈਗਾ ਕਿ ਮੀਡੀਆ ਨੂੰ ਡਰਾਇਆ ਗਿਆ, ਮੀਡੀਆ ਨੂੰ ਦਬਾਇਆ ਗਿਆ, ਜਾਂ ਮੀਡੀਆ ਦਾ ਇਸਤੇਮਾਲ ਕਰਕੇ ਸਿਆਸਤ ਕੀਤੀ ਜਾ ਰਹੀ ਹੈ? ਲੁਕਿਆ ਗਿਆ, ਮੀਡੀਆ ਤੋਂ ਲੁਕਿਆ ਗਿਆ, ਲੁਕਿਆ ਗਿਆ। ਹਾਂ, ਅੱਛਾ, ਕਿਉਂਕਿ ਮੈਨੂੰ ਲੱਗਦਾ ਇਹ ਦੇਖੋ ਪ੍ਰਧਾਨ ਹਰ ਇੱਕ ਬੰਦੇ ਦਾ ਆਪਣਾ ਆਪਣਾ ਟੈਂਪਰਾਮੈਂਟ ਹੁੰਦਾ। ਇਹ ਪ੍ਰਧਾਨ ਮੰਤਰੀ ਰੈਲੀਆਂ ਵਾਲੇ ਪ੍ਰਧਾਨ ਮੰਤਰੀ ਜ਼ਿਆਦਾ, ਤੁਸੀਂ ਦੇਖ ਲਓ 70-70 ਰੈਲੀਆਂ, 60-60 ਰੈਲੀਆਂ ਤੁਸੀਂ ਨਵਜੋਤ ਸਿੱਧੂ ਦੇ ਬਰਾਬਰ ਜੇ ਕਰਵਾ ਲਓ, ਥੱਕਦੇ ਨਹੀਂ ਆ, ਬੜੇ ਐਨਰਜੈਟਿਕ ਹੈਗੇ ਆ ਅਤੇ ਉਹ ਬੜੇ ਇਫੈਕਟਿਵ ਸਪੀਕਰ ਆ। ਜਿੱਥੇ ਤੱਕ ਮੀਡੀਆ ਨੂੰ ਫੇਸ ਕਰਨਾ ਆ, ਆਪਣੇ ਮਨ ਦੀ ਬਾਤ ਤਾਂ ਕਹੀ ਜਾਂਦੇ ਆ, ਲੋਕਾਂ ਦੇ ਮਨ ਦੀ ਬਾਤ ਵੀ ਸੁਣਨੀ ਚਾਹੀਦੀ ਹੈ। ਸਿੱਖੀ 'ਚ ਤਾਂ ਇਹੋ ਹੀ ਲਿਖਿਆ, ਕੁਛ ਕਹੀਏ ਕੁਛ ਸੁਣੀਏ, ਕੁਛ ਸੁਣੀਏ ਕੁਛ ਕਹੀਏ। ਅਤੇ ਇਹ ਸੁਣਨ ਵਾਲੀ ਜਿਹੜੀ ਨਹੀਂ ਕਰੋਗੇ, ਕੋਈ ਸਵਾਲ ਨਹੀਂ ਸੁਣੋਗੇ ਲੋਕਾਂ ਦੇ, ਜਦੋਂ ਲੋਕ ਤੁਹਾਨੂੰ ਭਾਵੇਂ ਇੰਝ ਹੀ ਲੱਗੇ ਕਿ ਸਾਨੂੰ ਗ੍ਰਿਲ ਕਰ ਰਹੇ ਆ, ਪਰ ਉਹ ਸਵਾਲ ਤਾਂ ਸਵਾਲ ਹੀ ਹੁੰਦੇ ਆ। ਮੇਰਾ ਖਿਆਲ ਹੈ ਕਿ ਇਹ ਜ਼ਰੂਰੀ ਸੀਗਾ, ਪਰ ਇਹ ਪ੍ਰਕਿਰਿਆ ਨਹੀਂ ਹੋਈ। ਰਹੀ ਗੱਲ ਕਿ ਜਿਹੜੇ ਸਨਵਾਰੀਆ ਜੀ ਡਾਕਟਰ ਸਾਹਿਬ ਗੱਲ ਕਹਿ ਰਹੇ ਆ ਕਿ ਦੇਖੋ ਜੀ ਉਹ ਤਾਂ ਮਨਿਸਟਰ ਕੰਮ ਕਰੀ ਜਾਂਦੇ ਆ, ਪ੍ਰਧਾਨ ਮੰਤਰੀ ਦਾ ਤਾਂ ਕੋਈ ਬਿਆਨ ਦੇਣ ਦਾ, ਮੀਟ ਦਾ ਪ੍ਰੈਸ ਦੇ ਕਰਨ ਦਾ ਕੋਈ ਲੋੜ ਨਹੀਂ ਹੈਗੀ। ਇਹ ਗੱਲ ਵੀ ਠੀਕ ਨਹੀਂ ਹੈ, ਬਹੁਤੀ ਢੁੱਕਦੀ ਨਹੀਂ ਉਹ, ਇਸ ਕਰਕੇ ਕਿਉਂਕਿ ਮਨਿਸਟਰਾਂ ਦੀਆਂ ਸ਼ੁਰੂ 'ਚ ਇਹ ਖਬਰਾਂ ਆਈਆਂ ਸੀ ਵੀ ਸਾਰੀਆਂ ਫਾਈਲਾਂ ਵਾਇਆ ਪ੍ਰਾਈਮ ਮਿਨਿਸਟਰ ਹੀ ਪਾਸ ਹੁੰਦੀਆਂ, ਔਰ ਵਿਦੇਸ਼ ਮੰਤਰੀ ਦੇ ਦੌਰੇ ਦੇਖ ਲਓ ਅਤੇ ਪ੍ਰਧਾਨ ਮੰਤਰੀ ਦੇ ਵਿਦੇਸ਼ਾਂ ਵਿੱਚ ਦੌਰੇ। ਮੈਂ ਇਹੀ ਸਵਾਲ ਕਰਨਾ ਚਾਹੁੰਦਾ ਸੀਗਾ ਵੀ ਇੱਕ ਮੀਡੀਆ ਦੇ ਹਿੱਸੇ ਨੇ ਤਾਂ ਇਹ ਵੀ ਖਬਰ ਛਾਪੀ ਹੈ ਕਿ ਟਵਿੱਟਰ ਮਿਨਿਸਟਰ ਨੇ ਉਹ। ਹਾਂ ਹਾਂ ਬਿਲਕੁਲ, ਸਾਰਾ ਕੁਝ ਕਰਦੇ ਆ, ਮਤਲਬ ਵਨ ਵੇ ਆਪਣੇ ਤੌਰ 'ਤੇ ਜ਼ਰੂਰ ਕਰਦੇ ਆ ਉਹ, ਇਹ ਨਹੀਂ ਕਿ ਵੀ ਉਹਨਾਂ ਨੂੰ ਲੋਕਾਂ 'ਚ ਜਾਣ ਦਾ ਕੋਈ ਚਾਅ ਨਹੀਂ ਹੈ, ਬਹੁਤ ਜ਼ਿਆਦਾ ਚਾਅ ਆ ਫੋਟੋ ਫੋਟੋ ਖਿਚਾਉਣ ਦਾ, ਐਵੇਂ ਬਣ ਤਣ ਕੇ। ਇਹ ਚੰਗੀ ਗੱਲ ਆ, ਕੋਈ ਮਾੜੀ ਗੱਲ ਨਹੀਂ ਹੈ ਦੇਸ਼ ਦੇ, ਸਾਡੇ ਸਾਨੂੰ ਵੀ ਚੰਗਾ ਲੱਗਦਾ ਕਿ ਸਾਡੇ ਪ੍ਰਧਾਨ ਮੰਤਰੀ ਟੌਰ ਨਾਲ ਰਹਿੰਦੇ ਆ ਅਤੇ ਨਵੇਂ ਨਵੇਂ ਸੂਟ 10 ਲੱਖ ਰੁਪਏ ਦਾ ਸੂਟ ਪਾ ਸਕਦੇ ਆ, ਕੋਈ ਸਾਨੂੰ ਕੋਈ ਬੁਰਾ ਨਹੀਂ ਲੱਗਦਾ। ਪਰ ਸਵਾਲ ਇਹ ਹੈ ਕਿ ਜਿੱਥੇ ਪ੍ਰਧਾਨ ਮੰਤਰੀ ਨਹੀਂ ਜੀ ਸਰ, ਪ੍ਰਧਾਨ ਮੰਤਰੀ ਇੱਕ ਵਿਚਾਰ ਵੀ ਉਹਨਾਂ ਦੇ ਜਿਹੜੇ ਆ ਦੇਸ਼ ਦੇ ਪ੍ਰਤੀ ਆਉਣ ਵਾਲੇ ਸਮੇਂ 'ਚ ਦੇਸ਼ ਨੂੰ ਕਿੱਧਰ ਲਿਜਾਣਾ, ਦੇਸ਼ ਵਿੱਚ ਕੀ ਕਮੀਆਂ, ਦੇਸ਼ ਦੀ ਜਨਤਾ ਇਸ ਵੇਲੇ ਕੀ ਫੇਸ ਕਰ ਰਹੀ ਹੈ, ਉਹ ਵਾਰਤਾਲਾਪ ਡਾਇਲਾਗ ਡਾਇਰੈਕਟ ਰਹਿਣਾ, ਡਾਇਲਾਗ ਨਾਟ ਮਾਨੋਲਾਗ। ਮਾਨੋਲਾਗ ਆ ਕਿ ਚੁੱਪ ਕਰਕੇ ਰੇਡੀਓ 'ਤੇ ਬੋਲ ਜਾਓ ਅਤੇ ਮਗਰੋਂ ਭਾਵੇਂ ਦੂਸਰਿਆਂ ਦੀ ਆਵਾਜ਼ ਉੱਥੇ ਨਹੀਂ ਪਹੁੰਚਦੀ। ਮੈਂ ਵਾਪਸ ਆਉਂਗਾ ਤੁਹਾਡੇ ਕੋਲ। ਰੌਣਕੀ ਰਾਮ ਜੀ, ਤੁਸੀਂ ਪੋਲੀਟੀਕਲ ਐਨਲਿਸਟ ਹੋ, ਰੌਣਕੀ ਰਾਮ ਜੀ, ਇੱਕ ਐਮਰਜੈਂਸੀ ਕਾਂਗਰਸ ਦੇ ਦੌਰ ਵਿੱਚ ਲੱਗੀ, ਕਾਂਗਰਸ ਅੱਜ ਤੱਕ ਕਹਿੰਦੀ ਹੈ ਸਾਨੂੰ ਭੁਗਤਣਾ ਪੈ ਰਿਹਾ, ਸਾਡੇ 'ਤੇ ਸਵਾਲ ਉੱਠਦੇ ਆ, ਹੁਣ ਇਉਂ ਨਹੀਂ ਲੱਗਦਾ ਕਿ ਅਣਐਲਾਨੀ ਐਮਰਜੈਂਸੀ ਹੈ, ਲੱਗਦਾ ਇੱਦਾਂ? ਦੇਖੋ ਜਦੋਂ ਅਸੀਂ ਪ੍ਰਾਈਮ ਮਿਨਿਸਟਰ ਦੀ ਲੋਕਾਂ ਦੇ ਪ੍ਰਤੀ ਅਕਾਊਂਟੇਬਿਲਟੀ, ਸਮਾਜ ਦੇ ਪ੍ਰਤੀ ਉਹਨਾਂ ਦੀ ਸੁਹਿਰਦਤਾ ਦੀ ਗੱਲ ਕਰਾਂਗੇ ਤਾਂ ਪ੍ਰੈਸ ਦਾ ਰੋਲ ਵੀ ਬਹੁਤ ਇੰਪੋਰਟੈਂਟ ਹੈ। ਪ੍ਰਾਈਮ ਮਿਨਿਸਟਰ ਚਾਹੇ ਤੁਸੀਂ ਬੜੇ ਅੱਛੇ ਤਰੀਕੇ ਨਾਲ ਕਿਹਾ ਕਿ ਉਦੋਂ ਐਮਰਜੈਂਸੀ ਲਗਾ ਦਿੱਤੀ ਗਈ ਸੀਗੀ, ਹੁਣ ਉਹ ਡਰ ਲੱਗਦਾ ਕਿ ਜਦੋਂ ਐਮਰਜੈਂਸੀ ਲੱਗੀ ਸੀ ਉਦੋਂ ਕੋਈ ਸਮੇਂ ਸੀ ਪ੍ਰੈਸ ਨੇ ਐਮਰਜੈਂਸੀ ਦੇ ਬਾਵਜੂਦ ਵੀ ਬੜੀ ਕੋਸ਼ਿਸ਼ ਕਰਕੇ ਬੜੇ ਹੌਸਲੇ ਨਾਲ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਜਿੱਥੇ ਰੱਖ ਸਕੇ, ਲੇਕਿਨ ਹੁਣ ਤਾਂ ਐਮਰਜੈਂਸੀ ਹੈ ਨਾ ਕਿ ਹੁਣ ਪ੍ਰੈਸ ਕਿੱਥੇ ਚੱਲ ਗਈ ਆ ਜੇ ਪ੍ਰਾਈਮ ਮਿਨਿਸਟਰ ਨਹੀਂ। ਮੈਂ ਇੱਕ ਹਵਾਲਾ ਦੇਣਾ ਚਾਹੂੰਗਾ, ਮੇਰੇ ਕੋਲ ਦੋ ਆਰਟੀਕਲ ਪਏ ਹੋਏ ਹੈਗੇ, ਉਹਨਾਂ ਆਰਟੀਕਲ ਦੇ ਵਿੱਚ ਜ਼ਿਕਰ ਕੀਤਾ ਗਿਆ ਹੈਗਾ ਕਿ ਜਿੱਥੇ ਪ੍ਰਧਾਨ ਮੰਤਰੀ ਸਾਹਿਬ ਨੇ ਇੰਟਰਵਿਊ ਵੀ ਦਿੱਤੀ ਹੈਗੀ ਆ ਅਤੇ ਉਹ ਪੱਤਰਕਾਰ ਉਸ ਲੈਵਲ 'ਤੇ ਜਾ ਕੇ ਸਵਾਲ ਵੀ ਨਹੀਂ ਪੁੱਛ ਸਕੇ। ਠੀਕ ਹੈ, ਤਾਂ ਲੇਕਿਨ ਪੱਤਰਕਾਰ ਦੀ ਜਿਹੜੀ ਕਲਮ ਹੈ ਉਹਨੂੰ ਉਸ ਵਕਤ ਤਾਂ ਤੁਸੀਂ ਕਹਿ ਸਕਦੇ ਹੋ ਕਿ ਕਿਹਾ ਜਾਂਦਾ ਪੱਤਰਕਾਰ ਦੀ ਕਲਮ ਕੋਰ ਹੈ। ਸਾਡੇ ਪਾਸ ਕਿਸੇ ਵੀ ਵਧੀਆ ਨਿਊਜ਼ ਪੇਪਰ ਲੈ ਲਓ, ਪਿਛਲੇ 4.5 ਸਾਲ ਤੋਂ ਸਾਡੇ ਪਾਸ ਇੱਦਾਂ ਦੀ ਕੋਈ ਬੇਵਾਕ ਜਿਹੜੀ ਹੈ ਕਮੈਂਟਰੀ ਉਹ ਨਹੀਂ ਆਈ। ਟ੍ਰਿਬਿਊਨ ਵਿੱਚ ਸ਼ੁਰੂ ਵਿੱਚ 1-2 ਲੇਖ ਆਏ ਸਨ, ਜਦੋਂ 1-2 ਹੁੰਦਾ ਕੀ ਹੈ ਕਿ ਵਾਰ ਵਿੱਚ ਆ ਰਹੇ ਸਨ, ਸਕਰੋਲ 'ਚ ਆ ਰਹੇ ਸਨ ਜਾਂ ਹਿੰਦੂ ਵਿੱਚ ਹੁੰਦੇ ਸਨ। ਲੋਕਾਂ ਨੂੰ ਉਹ ਕਿੰਨੇ ਕੁ ਲੋਕ ਆ ਜਿਹੜਾ ਵਾਰ ਪੜ੍ਹਦੇ ਆ, ਕਿੰਨੇ ਕੁ ਲੋਕ ਜਿਹੜੇ ਸਕਰੋਲ ਪੜ੍ਹਦੇ ਆ, ਕੁਐਸਚਨ ਇਹ ਨਹੀਂ ਹੈਗਾ। ਮੈਂ ਤੁਹਾਡੇ ਸਵਾਲ 'ਚ ਆਉਂਦਾ ਹਾਂ, ਸਵਾਲ ਇਹ ਹੈ ਕਿ ਪ੍ਰਾਈਮ ਮਿਨਿਸਟਰ ਨੂੰ ਪ੍ਰੈਸ ਨਾਲ ਵਾਰ ਵਾਰ ਮਿਲਣਾ ਚਾਹੀਦਾ, ਬਹੁਤ ਜ਼ਰੂਰੀ ਹੈ। ਬਹੁਤ ਜਿੰਨੇ ਮਰਜ਼ੀ ਅੱਛੇ ਹੋ ਰੈਲੀ ਪ੍ਰਾਈਮ ਮਿਨਿਸਟਰ ਹੋਣ, ਜਿੰਨੇ ਮਰਜ਼ੀ ਅੱਛੇ ਹੋ ਪ੍ਰਾਈਮ ਮਿਨਿਸਟਰ ਆਪਣੀ ਫੋਟੋ ਨੂੰ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋਣ, ਪਰੰਤੂ ਜੋ ਪ੍ਰੈਸ ਦੇ ਰਾਹੀਂ ਪ੍ਰਧਾਨ ਮੰਤਰੀ ਨੇ ਲੋਕਾਂ 'ਤੇ ਪਹੁੰਚਣਾ ਹੈ, ਨਾ ਕੋਈ ਫੋਟੋ, ਨਾ ਕੋਈ ਵਧੀਆ ਸੂਟ, ਨਾ ਕੋਈ ਵਧੀਆ ਰੈਲੀ ਪਹੁੰਚਾ ਸਕਦੀ ਹੈ। ਕਿਉਂਕਿ ਜਿਹੜੀ ਗੱਲ ਪ੍ਰੈਸ ਨਾਲ ਹੋਣੀ ਆ ਉਹ ਤੁਹਾਡਾ ਮੋਨੋਲੋਗ ਨਹੀਂ ਹੋਣਾ, ਉਹ ਡਾਇਲੋਗ ਵੀ ਨਹੀਂ ਹੋਣਾ, ਉਹ ਮੋਨੋਲੋਗ ਡਾਇਲੋਗ ਜਿਹੜੇ ਨੇ ਉਹ ਇਹਦੇ ਤਾਂ ਤੁਸੀਂ ਪ੍ਰੈਸ ਤਾਂ ਤੁਹਾਡਾ ਮਾਧਿਅਮ ਆ ਜਿਹਦੇ ਰਾਹੀਂ ਤੁਸੀਂ ਲੋਕਾਂ ਦੇ ਨਾਲ ਡਾਇਲੋਗ ਰਚਾਉਣਾ ਹੈ। ਰੌਣਕੀ ਰਾਮ, ਮੈਂ ਸਵਾਲ ਇਸ ਲਈ ਕਰ ਰਿਹਾ ਸੀ ਡਾਕਟਰ ਸਾਹਿਬ ਕਿ ਜਿਹੜਾ ਕਿ ਇੰਸਟੀਟਿਊਸ਼ਨ ਹੈ, ਜੋ ਵਾਰ ਵਾਰ ਇੰਸਟੀਟਿਊਸ਼ਨ 'ਤੇ ਸਵਾਲ ਉੱਠਦੇ ਆ ਕਿ ਇੰਸਟੀਟਿਊਸ਼ਨ ਬਰਬਾਦ ਕੀਤੇ ਜਾ ਰਿਹਾ,
ਇੱਕ ਜਿਹੜਾ ਚੌਥਾ ਥੰਮ ਹੈਗਾ ਉਸ ਨੂੰ ਵੀ ਬਰਬਾਦ ਕੀਤਾ ਜਾ ਰਿਹਾ ਨਹੀਂ ਬਿਲਕੁਲ ਬਿਲਕੁਲ ਠੀਕ ਹੈ ਇੱਕ ਮਿੰਟ ਮੈਂ ਮਾੜੀ ਜੀ ਗੱਲ ਤੁਸੀਂ ਜਿਹੜਾ ਸਵਾਲ ਮੈਂ ਜਿੰਨਾ ਉਹਨੂੰ ਸਮਝਿਆ ਰੌਣਕੀ ਇੱਕ ਸੈਕਿੰਡ ਮੈਂ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਦੇਸ਼ ਦੇ ਵਿੱਚ ਬਿਲਕੁਲ ਐਮਰਜੈਂਸੀ ਲੱਗੀ ਹੋਈ ਆ ਇੱਕ ਭੈ ਦੀ ਰਾਜਨੀਤੀ ਅਤੇ ਇੱਕ ਜਿਹੜੀ ਨਫ਼ਰਤ ਦੀ ਰਾਜਨੀਤੀ ਪਿਛਲੇ ਸਮੇਂ 'ਚ ਹੋਈ ਹੈ ਉਹਦੇ ਵਿੱਚ ਜਿਹੜਾ ਮੀਡੀਆ ਵੀ ਆ ਉਸ ਭੈ ਦੇ ਥੱਲੇ ਆਇਆ ਕਿ ਜੇ ਅਸੀਂ ਸੱਚ ਬੋਲਿਆ ਤਾਂ ਉਹਦਾ ਇਲਜ਼ਾਮ ਜਿਹੜਾ ਕੀ ਨਤੀਜਾ ਨਿਕਲੂਗਾ ਸਾਰਿਆਂ ਨੂੰ ਪਤਾ ਆ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਦੇਖੋ ਕੇ ਪੀ ਸਿੰਘ ਜੀ ਭਾਰਤ ਵਿੱਚ ਤਕਰੀਬਨ 9ਵੀਂ ਸਦੀ ਤੋਂ ਲੈ ਕੇ 19ਵੀਂ ਸਦੀ ਤੱਕ ਤੁਸੀਂ ਕਹਿ ਸਕਦੇ ਹੋ ਉਸ ਤੋਂ ਬਾਅਦ ਥੋੜ੍ਹਾ ਸਮਾਂ ਲੱਗਿਆ ਕਿ ਜਦੋਂ 19ਵੀਂ ਸਦੀ 'ਚ ਰਿਵੋਲਟ ਹੋਣੇ ਸ਼ੁਰੂ ਹੋਏ ਰਿਵੋਲਟ ਨਹੀਂ ਇੱਕ ਰਨਸਾ ਮੂਵਮੈਂਟ ਉੱਠੀ ਹੈਗੀ ਆ ਬੰਗਾਲ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੂੰ ਉਤਸ਼ਾਹ ਮਿਲਿਆ ਮੈਂ ਕਹਿੰਦਾ ਕਿ ਹਜੇ ਵੀ ਜਿਹੜਾ ਡਰ ਹੈ ਭੈ ਅਸੀਂ ਇੰਨਾ ਕੁਛ ਦੇਖ ਲਿਆ ਇਹਨੇ ਪਿੱਛੇ ਚੱਲ ਗਏ ਅਸੀਂ ਬੜੀ ਮੁਸ਼ਕਿਲ ਨਾਲ ਆਜ਼ਾਦੀਆਂ ਲਈਆਂ ਅੱਜ ਦਿਨ ਹੈ ਜਦੋਂ 3 ਸ਼ਹੀਦਾਂ ਨੇ ਸ਼ਹਾਦਤ ਪਾਈ ਹੈ 4 ਸੰਤ ਕਕੋਰੀ ਵਾਲੇ ਅੱਜ ਉਹ ਦਿਨ ਹੈ ਅਤੇ ਅੱਜ ਸਾਡੇ ਸਾਹਮਣੇ ਇਹ ਸਵਾਲ ਪੈਦਾ ਹੁੰਦਾ ਕਿ ਹਜੇ ਵੀ ਪਿਆ ਹੈ ਕਿਹਦਾ ਪਿਆ ਵਾ ਤੁਹਾਨੂੰ ਆਜ਼ਾਦੀ ਨੂੰ ਕਿੰਨੇ ਸਾਲ ਹੋ ਗਏ ਕਿੰਨੀਆਂ ਲੋਕ ਸਭਾ ਚੋਣਾਂ ਹੋ ਗਈਆਂ ਡਰ ਦਾ ਮਾਹੌਲ ਹੈ ਤੁਸੀਂ ਕਰ ਮੈਂ ਕਹਿ ਰਿਹਾ ਲੇਕਿਨ ਡਰ ਦਾ ਜੋ ਮਾਹੌਲ ਹੈ ਉਹ ਡਰ ਦਾ ਮਾਹੌਲ ਕਿਹਨੇ ਪੈਦਾ ਕੀਤਾ ਭਾਰਤ ਦਾ ਇਲੈਕਟੋਰੇਟ ਕਦੀ ਨਹੀਂ ਡਰਦਾ ਭਾਰਤ ਦੇ ਇਲੈਕਟੋਰੇਟ ਨੇ ਕਦੀ ਡਰਿਆ ਨਹੀਂ ਹੁਣ ਸਵਾਲ ਪੈਦਾ ਹੁੰਦਾ ਕਿ ਉਸ ਪ੍ਰੈਸ ਨੂੰ ਜਿਹੜੀ ਪ੍ਰੈਸ ਦੀ ਅਸੀਂ ਗੱਲ ਕਰਦੇ ਹਾਂ ਅਸੀਂ ਦੇਖਣਾ ਪਵੇਗਾ ਕਿ ਅਸੀਂ ਵੀ ਸੋਚਦੇ ਹਾਂ ਕਿ ਕਿੱਦਾਂ ਦਾ ਅਸੀਂ ਘਰ ਦੇਖ ਕੇ ਜੁੱਤੀਆਂ ਲਾਉਂਦੇ ਹਾਂ ਜੇ ਘਰ ਕੋਈ ਨਾ ਨਹੀਂ ਅਸੀਂ ਸਣੇ ਸੈਂਟਰ ਚੜ੍ਹ ਜਾਵਾਂਗੇ ਤੁਹਾਨੂੰ ਪਤਾ ਲੱਗਦਾ ਇੱਥੇ ਆ ਅਸੀਂ ਬੜੇ ਚੁਸਤ ਹੋ ਜਾਂਦੇ ਹਾਂ ਇਹ ਹੈ ਕਿ ਡਰਨੀ ਇਹ ਸਾਡੀ ਮੌਕਾ ਪ੍ਰਸਤੀ ਆ ਭਾਰਤ ਵਿੱਚ ਹਰੇਕ ਬੰਦੇ ਦੀ ਤਾਂ ਪ੍ਰਧਾਨ ਮੰਤਰੀ ਉਹਦਾ ਫਾਇਦਾ ਉਠਾ ਲੈਂਦੇ ਠੀਕ ਹੈ ਮੈਂ ਵਾਪਸ ਸਮਝਦਾ ਸੁਨਵਾਰੀ ਸਾਹਿਬ ਜਿਹੜੀ ਗੱਲ ਤੁਸੀਂ ਪਹਿਲਾਂ ਕਹਿਣਾ ਚਾਹ ਰਹੇ ਸੀ ਮੈਂ ਤੁਹਾਡੀ ਗੱਲ ਨੂੰ ਅੱਗੇ ਲੈ ਕੇ ਜਾ ਰਿਹਾ ਤੁਸੀਂ ਇਹ ਗੱਲ ਕਹਿਣਾ ਚਾਹ ਰਹੇ ਸੀਗੇ ਕਿ ਮੋਦੀ ਸਾਹਿਬ ਚੁਣੇ ਹੋਏ ਪ੍ਰਧਾਨ ਮੰਤਰੀ ਹੈ ਤੇ ਮਨਮੋਹਨ ਸਿੰਘ ਜੀ ਲਾਏ ਗਏ ਪ੍ਰਧਾਨ ਮੰਤਰੀ ਤੁਸੀਂ ਇਹੀ ਕਹਿਣਾ ਚਾਹ ਰਹੇ ਸੀ ਤੇ ਫਿਰ ਮਨਮੋਹਨ ਸਿੰਘ ਜੀ ਜੇ ਲਾਏ ਗਏ ਪ੍ਰਧਾਨ ਮੰਤਰੀ ਸੀ ਤੇ ਮਨਮੋਹਨ ਸਿੰਘ ਤੇ ਇੰਨੀਆਂ ਪ੍ਰੈਸ ਕਾਨਫਰੰਸ ਕੀਤੀਆਂ ਸਵਾਲਾਂ ਦੇ ਜਵਾਬ ਦਿੱਤੇ ਹੁਣ ਤੁਸੀਂ ਆਪ ਪਾਰਲੀਮੈਂਟ ਦੇ ਵਿੱਚ ਦੱਸਿਆ 2000 ਕਰੋੜ ਤੋਂ ਉੱਪਰ ਖਰਚਾ ਹੋ ਚੁੱਕਿਆ ਵਿਦੇਸ਼ ਦੌਰਿਆਂ ਤੇ ਪ੍ਰਧਾਨ ਮੰਤਰੀ ਸਾਹਿਬ ਦਾ ਉਹ ਪੈਸਾ ਕਿੰਦਾ ਕਹਿੰਦੇ ਕਹਿੰਦੇ ਖਰਚ ਦੇ ਪ੍ਰਧਾਨ ਮੰਤਰੀ ਸਾਹਿਬ ਜਾਂਦੇ ਆ ਤੇ ਫਿਰ ਜਵਾਬ ਦੇਣਾ ਬੰਦ ਆ ਨਾ ਜਵਾਬ ਕਿਉਂ ਨਹੀਂ ਦਿੰਦੇ ਤੁਸੀਂ ਮੈਂ ਕਦੋਂ ਕਹਿ ਰਿਹਾ ਕਿ ਦੇਖੀਏ ਮੈਂ ਫਿਰ ਕਹਿ ਰਿਹਾ ਚਾਹੁੰਦਾ ਤੁਸੀਂ ਤਾਂ ਖੈਰ ਉਹਨੇ ਮੇਰੇ ਸਾਥੀ ਸਵਰਾਜ ਪਾਰਟੀ ਦੇ ਬੁਲਾਰੇ ਨੇ ਮਨਜੀਤ ਜੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਲੁਕਿਆ ਗਿਆ ਉਹ ਭਾਈ ਜੇ ਇਹ ਪ੍ਰਧਾਨ ਮੰਤਰੀ ਲੁਕਿਆ ਗਿਆ ਤਾਂ ਕਿਹੜਾ ਪ੍ਰਧਾਨ ਮੰਤਰੀ ਦਿਖਿਆ ਸੀ ਹੁਣ ਮੈਂ ਸਵਾਲ ਜਵਾਬ ਮੈਂ ਸਵਾਲ ਬੜਾ ਸਿੰਪਲ ਕੀਤਾ ਉਸ ਸਵਾਲ ਦਾ ਜਵਾਬ ਦੇ ਦੋ ਜੇ ਹੈਗਾ ਤਾਂ ਨਹੀਂ ਦੇ ਸਕਦੇ ਨਾ ਦੋ ਤੁਹਾਡੀ ਇਹ ਤੁਹਾਡੀ ਜਾਣਕਾਰੀ ਹੈ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ 2000 ਕਰੋੜ ਤੋਂ ਵੱਧ ਖਰਚਾ ਹੋਇਆ ਸਭ ਤੋਂ ਵੱਧ ਵਿਦੇਸ਼ੀ ਦੌਰੇ ਪ੍ਰਧਾਨ ਮੰਤਰੀ ਸਾਹਿਬ ਦੇ ਹੈਗੇ ਆ ਤੇ ਜਵਾਬ ਲੈਣ ਦਾ ਹੱਕ ਬੰਦ ਹੈ ਕਿ ਨਹੀਂ ਬੰਦ ਉਹ ਤੋਂ ਪਹਿਲੇ ਤੁਹਾਡੇ ਸਵਾਲ ਜਵਾਬ ਤੋਂ ਜਿਵੇਂ ਮਨ ਦੀ ਬਾਤ ਜਿਹੜੇ ਅਸੀਂ ਕਰਦੇ ਆ 50 ਵਾਰ ਕਰ ਚੁੱਕੇ ਨੇ ਹੁਣ ਵੀ ਤੁਸੀਂ ਮਨ ਦੀ ਗੱਲ ਕਰ ਰਹੇ ਹੋ ਮੈਂ ਕਹਿ ਰਿਹਾ ਕਿ ਤੁਸੀਂ ਸਾਰੇ ਸਵਾਲ ਸਮਾਰੀਆ ਸਾਹਿਬ ਹੁਣ ਵੀ ਤੁਸੀਂ ਮਨ ਦੀ ਗੱਲ ਕਰ ਰਹੇ ਹੋ ਮੈਂ ਤੁਹਾਨੂੰ ਸਵਾਲ ਬੜਾ ਸਿੰਪਲ ਕੀਤਾ ਉਹਦਾ ਜਵਾਬ ਦੇਣਾ ਜਾਂ ਨਹੀਂ ਦੇਣਾ ਤੁਸੀਂ ਸਾਰੇ ਸਵਾਲ ਪੁੱਛ ਸਕਦੇ ਨੇ ਜਿਹੜੇ ਕਹਿੰਦੇ ਹੋ ਕਿ ਨਹੀਂ ਪੁੱਛਿਆ ਹੁਣ ਕਹਿ ਰਿਹਾ ਕਿ 2000 ਕਰੋੜ ਰੁਪਏ ਖਰਚ ਕਰਤਾ ਜੋ ਫਿਗਰ ਤੁਸੀਂ ਦੱਸ ਰਹੇ ਹੋ ਅੱਜ ਜਿਹੜਾ ਹਿੰਦੁਸਤਾਨੀ ਬਾਹਰ ਜਾ ਕੇ ਜੋ ਉਹਦੀ ਇੱਜ਼ਤ ਹੋ ਰਹੀ ਪ੍ਰਧਾਨ ਮੰਤਰੀ ਕੋਲ ਤੇ ਪਿਕਨਿਕ ਮਨਾਉਣ ਜਾਂਦੇ ਨਹੀਂ ਹੈ ਪ੍ਰਧਾਨ ਮੰਤਰੀ ਉੱਥੇ ਕੰਟਰੀ ਦੇ ਕੰਮ ਦੇ ਵਾਸਤੇ ਫਿਰ ਦੱਸ ਨਾ ਪ੍ਰੈਸ ਦੇ ਸਾਹਮਣੇ ਮਖਾਲਫ ਹੋ ਕੇ ਦੱਸਣ ਲੋਕਾਂ ਨੂੰ ਪਤਾ ਲੱਗੇ ਜੋ ਜਹਾਜ਼ ਵੀ ਸੋਧਰ ਹੈ ਉਹ ਕੋਈ 5-star ਹੋਟਲ ਬੁੱਕ ਨਹੀਂ ਕਰਦੇ ਉਹ ਬਿਹਤਰ ਘੰਟੇ ਜਹਾਜ਼ ਵੀ ਸੋ ਕਰਕੇ ਆਪਣੀ ਕੰਟਰੀ ਦੇ ਕੰਮ ਕਰਦੇ ਸਾਰੀ ਚੀਜ਼ ਖੁੱਲੀ ਆ ਉਹ ਪ੍ਰੈਸ ਕਿਉਂ ਨਹੀਂ ਦੱਸਦੇਗੇ ਪ੍ਰੈਸ ਕਾਨਫਰੰਸ ਕਰ ਦੋ ਹਰੇਕ ਚੀਜ਼ ਦੱਸ ਰਹੇ ਨੇ ਸਾਡੇ ਸੋਹ ਸਾਹਿਬ ਕੀ ਕਹਿਣਾ ਚਾਹੁੰਦੇ ਪਹਿਲੀ ਗੱਲ ਤਾਂ ਜਿਹੜਾ ਇਹ ਜਹਾਜ਼ ਦੀ ਗੱਲ ਕਰਦੇ ਉਹ ਜਹਾਜ਼ ਜਿਹੜਾ ਪ੍ਰਧਾਨ ਮੰਤਰੀ ਦਿੰਦਾ ਉਹ 5-star ਹੀ ਹੁੰਦਾ ਹੈ ਉਹ 5-star ਤੋਂ ਘੱਟ ਨਹੀਂ ਹੁੰਦਾ ਉਹਦੇ ਵਿੱਚ ਬਕਾਇਦਾ ਬੈਡਰੂਮ ਹੁੰਦੇ ਨੇ ਲੇਕਿਨ ਜੇ ਤੁਸੀਂ ਜਿਹੜਾ ਹਿਸਾਬ ਕਿਤਾਬ ਆਇਆ ਸਿਰਫ ਚੌਥਾ ਹਿੱਸਾ ਵੀ ਨਹੀਂ ਖਰਚ ਕੀਤਾ 10 ਸਾਲ ਦੇ ਵਿੱਚ ਜਿੰਨਾ 4.5 ਸਾਲ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ ਨੇ ਖਰਚਾ ਕੀਤਾ 2000 ਕਰੋੜ ਰੁਪਇਆ ਇਹਦਾ ਚੌਥਾ ਹਿੱਸਾ ਵੀ ਨਹੀਂ ਆਉਂਦਾ ਜਿਹੜਾ ਡਾਕਟਰ ਮਨਮੋਹਨ ਸਿੰਘ ਨੇ ਕੀਤਾ ਸੀਗਾ ਤੇ ਨਾਲੇ ਸਾਰੀ ਟੀਮ ਮੀਡੀਆ ਦੀ ਹੁੰਦੀ ਸੀ ਵਿੱਚ ਤੁਸੀਂ ਦੱਸਦੇ ਹੋ 2000 ਕਰੋੜ ਦੇ ਵਿੱਚ ਤੁਸੀਂ ਇੱਕ ਵੇਚਣਾ ਬੋਲੋ ਇਨਵੈਸਟਮੈਂਟ ਕਿੰਨੀ ਲੈ ਕੇ ਆ ਤੁਸੀਂ ਇਹ ਵੀ ਦੱਸ ਦਿਓ ਅਸੀਂ ਦੱਸਦੇ ਹਾਂ ਕਿੰਨੀ ਲੈ ਕੇ ਆ ਮਨਮੋਹਨ ਸਿੰਘ ਜੀ ਤੁਸੀਂ ਮਨਮੋਹਨ ਸਿੰਘ ਦਾ ਕੰਮ ਕੀਤੇ ਤੁਸੀਂ ਤਾਂ ਕਿਤੇ ਨੇੜੇ ਵੀ ਨਹੀਂ ਖੜਦੇ ਇੱਕ ਗੱਲ ਦੂਜੀ ਗੱਲ ਅਗਰ ਮੈਂ ਗੱਲ ਇੱਕ ਮਿੰਟ ਜੀ ਨਹੀਂ ਜੀਡੀਪੀ ਜੋ ਪ੍ਰੋਫੈਸਰ ਮਨਜੀਤ ਸਿੰਘ ਨੇ ਗੱਲ ਕੀਤੀ ਹੈ ਜੋ ਪ੍ਰੋਫੈਸਰ ਰੌਣਕੀ ਰਾਮ ਜੀ ਨੇ ਗੱਲ ਕੀਤੀ ਹੈ ਮੀਡੀਆ ਬਾਰੇ ਅਗਰ ਜੇ ਮੈਂ ਉਹ ਗੱਲ ਕਰਦਾ ਸ਼ਾਇਦ ਮੇਰੇ ਤੇ ਨੁਕਤਾ ਚ ਨਹੀਂ ਹੁੰਦੀ ਕਿ ਮੈਂ ਵਿਰੋਧੀ ਪਾਰਟੀ ਹੋਏ ਗੱਲ ਕਰ ਰਿਹਾ ਸੱਚਾਈ ਇਹ ਹੈ ਅੱਜ ਕਿ ਮੇਨ ਸਟ੍ਰੀਮ ਮੀਡੀਆ ਜਿਹੜਾ ਹੈਗਾ ਉਹ ਜਾਂ ਡਰ ਥੱਲੇ ਹੈ ਜਾਂ ਕੋਈ ਹੋਰ ਗੱਲ ਕੋਈ ਹੈ ਇਹ ਮੀਡੀਆ ਜਾਣਦਾ ਪਿਲਰ ਨੂੰ ਹੈ ਇਸ ਗਵਰਨਮੈਂਟ ਨੇ ਜੋ ਨੁਕਸਾਨ ਕੀਤਾ ਜੋ ਮੀਡੀਆ ਨੇ ਆਪਣਾ ਰੋਲ ਕਰਨ ਦੇ ਫੇਲ ਹੋਇਆ ਜੋ ਮੋਦੀ ਸਰਕਾਰ ਦੀਆਂ ਇੰਨੀਆਂ ਘਨੌਣੀਆਂ ਜਿਹੜੀਆਂ
ਪਾਲਿਸੀ ਜਿਹੜੇ ਦੇਸ਼ ਮਾਰੂ ਪਾਲਿਸੀ ਸੀ ਜਾਂ ਗਰੀਬ ਮਾਰੂ ਪਾਲਿਸੀ ਕਿਸਾਨ ਮਾਰੂ ਪਾਲਿਸੀ ਜਾਂ ਉਹਦੇ ਖਿਲਾਫ ਖੁੱਲ ਕੇ ਨਹੀਂ ਬੋਲਿਆ ਮੀਡੀਆ ਇਹਦਾ ਕਾਰਨ ਦਾ ਸਾਰਾ ਮੀਡੀਆ ਫੇਲ ਹੋ ਗਿਆ ਖੁੱਲ ਜਾਣ ਦਿਓ ਸਾਰਾ ਮੀਡੀਆ ਫੇਲ ਹੋ ਗਿਆ ਕਹਿੰਦਾ ਮੇਨ ਸਟ੍ਰੀਮ ਮੀਡੀਆ ਸਾਰਾ ਮੀਡੀਆ ਫੇਲ ਹੋ ਗਿਆ ਨਹੀਂ ਹੈਗੇ ਵਿੱਚ ਆਈਲੈਂਡਸ ਹੈਗੇ ਵਿੱਚ ਚੰਗੇ ਹੈਗੇ ਵਿੱਚ ਲੇਕਿਨ ਮੇਨ ਸਟ੍ਰੀਮ ਮੀਡੀਆ ਦੀ ਜਿਹੜਾ ਫੇਲਿਅਰ ਹੈ ਇਹ ਵੀ ਸਾਡੀ ਜਿਹੜੀ ਡੈਮੋਕ੍ਰੇਸੀ ਵਾਸਤੇ ਇਸ ਮੋਦੀ ਗਵਰਨਮੈਂਟ ਜ਼ਿੰਮੇਵਾਰ ਹੈ ਜੇ ਅਸੀਂ ਇਹ ਕਹੀਏ ਸਾਰੇ ਪੋਲੀਟੀਕਲ ਸਿਸਟਮ ਨੇ ਮੀਡੀਆ ਦੇ ਕੁਝ ਇਸ ਨੂੰ ਫੇਲ ਕਰਤਾ ਫੇਰ ਤੁਸੀਂ ਦੇਖੋ ਪਿਛਲੇ 10 ਸਾਲ ਦੇ ਵਿੱਚ ਮਨਮੋਹਨ ਸਿੰਘ ਦੇ ਵੇਲੇ ਮੀਡੀਆ ਕਿੰਨਾ ਖੁੱਲ ਕੇ ਬੋਲਦਾ ਸੀਗਾ ਹਰ ਰੋਜ਼ ਚੱਕ ਲਓ ਮੀਡੀਆ ਦਾ ਬੋਲੂਗਾ ਟੀਵੀ ਚੈਨਲ ਦੇਖ ਲਓ ਸਾਢੇ 4 ਸਾਲ ਦੇ ਵਿੱਚ ਇਸ ਤੋਂ ਵੱਡਾ ਕਪੜਾ ਕੋਈ ਨਹੀਂ ਹੋਇਆ ਮੀਡੀਆ ਤੇ ਸਵਾਲ ਉੱਠਿਆ ਹੈਗਾ ਕਿਉਂਕਿ ਮੀਡੀਆ ਦੇ ਸਵਾਲਾਂ ਦਾ ਜਵਾਬ ਧਾਲੀਵਾਲ ਸਾਹਿਬ ਬਿਹਤਰ ਦੇ ਸਕਦੇ ਆ ਬ੍ਰੇਕ ਤੋਂ ਵਾਪਸ ਆ ਰਹੇ ਵਾਪਸ ਆ ਕੇ ਇਹੀ ਸਵਾਲ ਪੁੱਛਾਂਗੇ ਪੀਐਮ ਨੂੰ ਕਿੱਥੇ ਬੋਲਣਾ ਚਾਹੀਦਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਚੋਂ ਕਿਸ ਦੇ ਮੂੰਹ 'ਤੇ ਸਵਾਲ ਹੋਣੇ ਚਾਹੀਦੇ ਉਸ ਸਵਾਲ 'ਤੇ ਅਸੀਂ ਵਾਪਸ ਆਏ ਹਾਂ ਧਾਲੀਵਾਲ ਸਾਹਿਬ ਇੱਕ ਤੁਸੀਂ ਜ਼ਿਕਰ ਕੀਤਾ ਸੀਗਾ ਕਿ ਇਸ ਤੋਂ ਪਹਿਲਾਂ ਜਿਹੜੇ ਪ੍ਰਧਾਨ ਮੰਤਰੀ ਜਾਂਦੇ ਸੀਗੇ ਵਿਦੇਸ਼ ਦੌਰੇ 'ਤੇ ਇੱਕ ਮੀਡੀਆ ਦਾ ਵਫਦ ਉਹਨਾਂ ਨਾਲ ਜਾਂਦਾ ਸੀ ਡੈਲੀਗੇਸ਼ਨ ਜਾਂਦਾ ਸੀਗਾ ਸਵਾਲ ਇਹ ਹੈਗਾ ਕਿ ਹੁਣ ਇੱਕ ਇਹੋ ਜਿਹਾ ਚਰਚਾ ਛੇੜੀ ਗਈ ਆ ਮੀਡੀਆ ਸੋਸ਼ਲ ਮੀਡੀਆ 'ਤੇ ਟਰੋਲ ਕੀਤੀ ਜਾ ਰਹੀ ਹੈਗੀ ਆ ਕਿ ਉਹ ਮੀਡੀਆ ਪਰੇਸ਼ਾਨ ਹੈ ਜਿਹੜਾ ਪਹਿਲਾਂ ਜਾਂਦਾ ਸੀ ਜਿਹੜਾ ਐਸ਼ਾ ਕਰਦਾ ਸੀਗਾ ਉਸ ਨੂੰ ਜਹਾਜ਼ 'ਚੋਂ ਲਾਤਾ ਇਸ ਲਈ ਹੁਣ ਪਰੇਸ਼ਾਨੀ ਜ਼ਿਆਦਾ ਦਿਖਾਈ ਜਾ ਰਹੀ ਹੈ ਇਸ ਸਵਾਲ ਦਾ ਕੋਈ ਜਵਾਬ ਹੈਗਾ ਤੁਹਾਡੇ ਕੋਲ ਨਹੀਂ ਦੇਖੋ ਮੈਂ ਵੀ ਡੈਲੀਗੇਸ਼ਨ 'ਚ ਗਿਆ ਕੁਛ 'ਚ ਇਹ ਜਦੋਂ ਬਾਹਰ ਜਾਣਾ ਹੁੰਦਾ ਨਾ ਪ੍ਰਧਾਨ ਮੰਤਰੀ ਨਾਲ ਜਾਂਦੇ ਜਾਂ ਤੁਸੀਂ ਮੁੱਖ ਮੰਤਰੀ ਨਾਲ ਜਾਂਦੇ ਜਾਂ ਕਿਸੇ ਨੇ ਵੀ ਜਾਂਦੇ ਹੋ ਉਹਦਾ ਖਰਚਾ ਅਖਬਾਰ ਖੁਦ ਕਰਦੇ ਨੇ ਗਵਰਨਮੈਂਟ ਆਫ ਇੰਡੀਆ ਖਰਚਾ ਨਹੀਂ ਕਰਦੀ ਉਹਦੀ ਹੋਟਲ ਦਾ ਖਰਚਾ ਸਾਰਾ ਬਿੱਲ ਜਿਹੜਾ ਅਖਬਾਰ ਦਿੰਦਾ ਅਖਬਾਰ ਪੇ ਕਰਦਾ ਇਹੋ ਜਿਹੀ ਗੱਲ ਤੁਸੀਂ ਚੈੱਕ ਕਰ ਲਓ ਇਹੋ ਜਿਹੀ ਗੱਲ ਨਹੀਂ ਹੈ ਕਿ ਕੋਈ ਫ੍ਰੀ ਟ੍ਰਿਪ ਹੁੰਦਾ ਫ੍ਰੀ ਟ੍ਰਿਪ ਹੀ ਹੁੰਦਾ ਦੂਸਰੀ ਗੱਲ ਸਿਰਫ ਜਹਾਜ਼ ਦੀ ਜਿਹੜੀ ਜਾਣਾ ਜਹਾਜ਼ ਜਾਣਾ ਤੇ ਆਉਣਾ ਉਹ ਫਿਰ ਫ੍ਰੀ ਹੁੰਦਾ ਸਿਰਫ ਮੈਂ ਇੱਕ ਹੋਰ ਵੀ ਚਰਚਾ ਟਰੋਲ ਕੀਤੀ ਜਾ ਰਹੀ ਹੈ ਸੋਸ਼ਲ ਮੀਡੀਆ 'ਤੇ ਮੈਂ ਉਹ ਸਾਰੇ ਸਵਾਲ ਲੈਣਾ ਚਾਹੁੰਦਾ ਵਿੱਚ ਉਹ 'ਚ ਇਹ ਟਰੋਲ ਕੀਤਾ ਜਾ ਰਿਹਾ ਇਹ ਚੈਨਲਜ਼ ਹੈ ਜਾਂ ਅਖਬਾਰ ਹੈਗੇ ਆ ਜੋ ਉਹਨਾਂ ਦੇ ਨੁਮਾਇੰਦੇ ਨੂੰ ਕਿਸੇ ਨੂੰ ਲਿਜਾਇਆ ਜਾਊਗਾ ਉਹ ਆਪ ਵੀ ਸਾਰਾ ਕੁਛ ਭਰਨ ਤਿਆਰ ਹੈਗੇ ਆ ਕਿਉਂਕਿ ਮੋਦੀ ਸਾਹਿਬ ਦੇ ਪਲੇਨ ਦੇ ਵਿੱਚ ਸੀਟ ਚਾਹੀਦੀ ਹੈ ਨਹੀਂ ਪਹਿਲਾਂ ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ ਮੋਦੀ ਸਾਹਿਬ ਨੂੰ ਬੰਨ੍ਹ ਕੇ ਨਾ ਤਾਂ ਸਟਾਰ ਲੱਗਦੇ ਆ ਅਤੇ ਨਾ ਹੀ ਸਟਾਰ ਲੈਂਦੇ ਆ ਮੈਨਾਂ ਇਹ ਸਭ ਤੋਂ ਡਿਫੀਕਲਟ ਅਸਾਈਨਮੈਂਟ ਹੁੰਦੀ ਹੈ ਜਦੋਂ ਤੁਸੀਂ ਪ੍ਰਾਈਮ ਮਿਨਿਸਟਰ ਨਾਲ ਜਾਂਦੇ ਜਾਂ ਜਦੋਂ ਤੁਸੀਂ ਮੁੱਖ ਮੰਤਰੀ ਨਾਲ ਜਾਂਦੇ ਹਾਂ ਇਦੋਂ ਡਿਫੀਕਲਟ ਅਸਾਈਨਮੈਂਟ ਕੋਈ ਹੁੰਦੀ ਨਹੀਂ ਹੋਰ ਅਤੇ ਫਿਰ ਉਹਦਾ ਕਾਰਨ ਕੀ ਹੁੰਦਾ ਫਿਰ ਮੀਡੀਆ ਨੂੰ ਇਸ ਤਰੀਕੇ ਕਿਉਂ ਦੇਖਿਆ ਜਾਂਦਾ ਐਸ ਪ੍ਰਸਟੀਕਰਨ ਜਾਂਦਾ ਮੀਡੀਆ ਨਹੀਂ ਮੈਂ ਜਿਹੜੀ ਤੂੰ ਪ੍ਰੈਕਟੀਕਲ ਗੱਲਾਂ ਸੁਣ ਲਓ ਨਾ ਇੰਨੀ ਡਿਫੀਕਲਟ ਅਸਾਈਨਮੈਂਟ ਹੁੰਦੀ ਹੈ ਕਿ ਤੁਹਾਡੀ ਸਟੋਰੀ ਮਿਸ ਹੋ ਜਾਵੇ ਫਰਜ਼ ਕਰੋ ਤੁਸੀਂ ਉਹ ਐਂਗਲ ਨਾ ਫੜ ਸਕੋ ਦੂਸਰਾ ਅਖਬਾਰ ਵਾਲਾ ਉਹ ਐਂਗਲ ਫੜ ਲਏ ਫਰਜ਼ ਕਰੋ ਟ੍ਰਿਬਿਊਨ ਹੈ ਐਚ ਟੀ ਹੈ ਟਾਈਮਸ ਆਫ ਇੰਡੀਆ ਇੱਥੇ 3 ਅਖਬਾਰ ਹੈਗੇ ਨੇ ਮੇਨ ਅੰਗਰੇਜ਼ੀ ਦੇ ਮੰਨ ਲਓ ਅਤੇ ਇੰਡੀਅਨ ਐਕਸਪ੍ਰੈਸ ਹੈ 4 ਇੱਕ ਅਖਬਾਰ ਵਧੀਆ ਐਂਗਲ ਲੈ ਜੇ ਪ੍ਰਾਈਮ ਮਿਨਿਸਟਰ ਨਾਲ ਗੱਲ ਕਰਕੇ ਜਾਂ ਪ੍ਰਾਈਮ ਮਿਨਿਸਟਰ ਦੀ ਵਿਜ਼ਟ ਦਾ ਦੂਸਰੇ ਅਖਬਾਰ ਮਿਸ ਕਰ ਜਾਣ ਉਸ ਰਿਪੋਰਟਰ ਦੀ ਤੜਕੇ ਡਿਟੇਲ ਕੀ ਹੁੰਦਾ ਅਸੀਂ ਤਹੀ ਕਰਨ ਦਾ ਫੇਰ ਹੁੰਦਾ ਕਿ ਤੂੰ ਕਿਵੇਂ ਮਿਸ ਕਰ ਗਿਆ ਉਹ ਅਖਬਾਰ ਨੇ ਤਾਂ ਸਟੋਰੀ ਕੀਤੀ ਆ ਤੂੰ ਕਿੱਥੇ ਸੀਗਾ ਇਹ ਸਭ ਤੋਂ ਬਹੁਤ ਹੀ ਟੈਨਸ਼ਨ ਵਾਲੀ ਅਸਾਈਨਮੈਂਟ ਹੁੰਦੀ ਹੈ ਇਹ ਕੋਈ ਐਸ਼ਪ੍ਰਸਤੀ ਨਹੀਂ ਹੁੰਦੀ ਨਾ ਹੀ ਕੋਈ ਜੰਕਟ ਹੁੰਦਾ ਹੈ ਬਹੁਤ ਟੈਨਸ਼ਨ ਵਿੱਚ ਰਹਿਣਾ ਪੈਂਦਾ ਰਿਪੋਰਟਰਾਂ ਨੂੰ ਜਦੋਂ ਉਹ ਪ੍ਰਾਈਮ ਮਿਨਿਸਟਰ ਨਾਲ ਜਾਂਦੇ ਆ ਕਿ ਸਾਡੀ ਆਹ ਸਟੋਰੀ ਨਾ ਮਿਸ ਹੋ ਜੇ ਕਿ ਦੂਸਰਾ ਅਖਬਾਰ ਸਟੋਰੀ ਕੱਢ ਕੇ ਨਾ ਲੈ ਜੇ ਕਿ ਦੂਸਰਾ ਕਿਸੇ ਸੋਰਸ ਤੋਂ ਵਧੀਆ ਸਟੋਰੀ ਨਾ ਕੱਢ ਲਏ ਬਹੁਤ ਟੈਨਸ਼ਨ ਹੁੰਦੀ ਹੈ ਨੰਬਰ ਇੱਕ ਗੱਲ ਤਾਂ ਹੈਗੀ ਬਾਕੀ ਉਹ ਫ੍ਰੀ ਨਹੀਂ ਹੁੰਦਾ ਸਿਰਫ ਪ੍ਰਧਾਨ ਮੰਤਰੀ ਨਾਲ ਜਿਹੜਾ ਜਹਾਜ਼ ਜਾਣਾ ਉਹ ਫ੍ਰੀ ਹੁੰਦਾ ਬਾਕੀ ਹੋਟਲਾਂ ਦਾ ਖਰਚਾ ਵਗੈਰਾ ਸਾਰਾ ਅਖਬਾਰ ਬਿਲ ਪੇ ਕਰਦਾ ਨੰਬਰ 2 ਗੱਲ ਇਹ ਲੋਕਾਂ 'ਚ ਮੇਰਾ ਖਿਆਲ ਆ ਭੁਲੇਖਾ ਹੈ ਤੀਸਰਾ ਹੈ ਕਿ ਨਾ ਸਟਾਰ ਪ੍ਰਾਈਮ ਮਿਨਿਸਟਰ ਨਾਲ ਜਾਣ 'ਤੇ ਲੱਗਦੇ ਆ ਅਤੇ ਨਾ ਹੀ ਰਿਪੋਰਟਰ ਲੱਗਦੇ ਆ ਅੱਜ ਕੱਲ੍ਹ ਜਿਹੜੇ ਰਿਪੋਰਟਰ ਹੈ ਉਹਨੂੰ 4-4, 5-5 ਲੱਖ ਰੁਪਇਆ ਤਨਖਾਹ ਮਿਲਦੀ ਹੈ ਜਾਂ ਟ੍ਰਿਬਿਊਨ ਦਾ ਐਡੀਟਰ ਸੀ ਐਡੀਟਰ ਨੇ ਉਹਨੂੰ ਘੱਟੋ ਘੱਟ 9-10 ਲੱਖ ਰੁਪਇਆ ਤਨਖਾਹ ਮਿਲਦੀ ਹੈ ਉਹਨੂੰ ਪ੍ਰਾਈਮ ਮਿਨਿਸਟਰ ਜਾਣ ਨਾਲ ਕੀ ਦੱਸੋ ਮੇਰਾ ਖਿਆਲ ਹੈ ਕਿ ਉਹ ਕੀ ਜਾਇਸ਼ ਕਰ ਲੇਗਾ ਉਹ ਤਾਂ ਹਰ ਸਾਲ ਵੈਸੇ ਹੀ ਜਾ ਸਕਦਾ ਇੰਨੀ ਤਨਖਾਹ ਮਿਲਦੀ ਹੈ ਕੰਪਨੀ ਪੇਡ ਸਾਰਾ ਖਰਚਾ ਹੁੰਦਾ ਹੈ 8 ਕਨਾਲ ਦੀ 4 ਕਨਾਲ ਦੀ ਕੋਠੀ ਟ੍ਰਿਬਿਊਨ ਦੇ ਐਡੀਟਰ ਨੂੰ ਇੱਥੇ ਮਿਲੀ ਹੋਈ ਹੈ ਦੱਸੋ ਪ੍ਰਾਈਮ ਮਿਨਿਸਟਰ ਨਾਲ ਜਾ ਕੇ ਕੀ ਲਾਹਾ ਕੱਟੇਗਾ ਦੱਸੋ ਮੈਨੂੰ ਕੀ ਕਰੇਗਾ ਉਹਦੀ ਵੈਸੇ ਆਪਣੀ ਇੰਨੀ ਸੋਸ਼ਲ ਕਿੰਨੀਆਂ ਫੈਮਿਲਿਟੀ ਹੁੰਦੀ ਹੈ ਵੀ ਜੋ ਕਿਸੇ ਨੂੰ ਉਹਨੇ ਕੰਮ ਵੀ ਕਰਾਉਣਾ ਹੋਵੇ ਜਾਂ ਕੰਮ ਲੈਣਾ ਹੋਵੇ ਜਾਂ ਕਿਸੇ ਨੂੰ ਕਹਿਣਾ ਹੋਵੇ ਉਹਦਾ ਆਪਣੇ ਇੰਨਾ ਸਹਿਚਾਰ ਹੁੰਦਾ ਕਿ ਉਹ ਕੰਮ ਉਹਦੇ ਕਹਿਣ ਦੇ ਹੋ ਜਾਂਦੇ ਨੇ ਉਹ ਪ੍ਰਾਈਮ ਮਿਨਿਸਟਰ ਨੂੰ ਕਹਿ ਕੇ ਕੀ ਕੰਮ ਕਰਵਾਏਗਾ ਦੱਸੋ ਮੈਨੂੰ ਦੂਸਰੀ ਗੱਲ ਇਸ ਵੇਲੇ ਦੁਨੀਆ ਵਿੱਚ ਸਭ ਤੋਂ ਜੇ ਕਿਸੇ ਦੇ ਪ੍ਰੈਸ ਨਾਲ ਰਿਲੇਸ਼ਨ ਖਰਾਬ ਹੈ ਉਹ ਹੈਗਾ ਟਰੰਪ ਅਮਰੀਕਾ ਦਾ ਪ੍ਰਧਾਨ ਮੰਤਰੀ ਹੈ ਜਿਹੜਾ ਕਿ ਰੋਜ਼ ਪ੍ਰੈਸ ਨੂੰ ਉੱਠ ਕੇ ਸਵੇਰੇ ਤੜਕੇ ਹੁਣ ਤਾਂ ਟਵਿੱਟਰ ਦੇ ਸਾਰੇ ਸਵਾਲ ਚੱਕ ਰਹੇ ਨੇ ਹਾਂ ਵੀ ਸਵੇਰੇ ਤੜਕੇ ਉੱਠ ਕੇ ਵਿਗਾੜ ਦਿੰਦਾ ਉਹ ਪ੍ਰੈਸ ਨੂੰ ਦੁਪਹਿਰੇ ਵਿਗਾੜ ਦਿੰਦਾ ਹੈ ਸ਼ਾਮ ਨੂੰ ਸੌਣ ਵੇਲੇ ਵਿਗਾੜ ਦਿੰਦਾ ਤੇ ਮੋਦੀ ਸਾਹਿਬ ਦਾ ਜ਼ਬਾਨ ਠੀਕ ਹੈ ਪਰ ਉਹ ਪ੍ਰੈਜ਼ੀਡੈਂਟ ਵੀ ਪ੍ਰੈਸ ਕਾਨਫਰੰਸ ਕਰਨ ਲੱਗਿਆ ਘਬਰਾਉਂਦਾ ਨਹੀਂ
ਉਹ ਪ੍ਰੈਸ ਕਾਨਫਰੰਸ ਕਰਦਾ ਬਕਾਇਦਾ, ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਾ ਬਕਾਇਦਾ, ਉੱਥੇ ਜਿਹੜੇ ਪ੍ਰੈਜ਼ੀਡੈਂਟ ਨੂੰ ਕਵਰ ਕਰਨ ਵਾਲੇ ਰਿਪੋਰਟਰਾਂ ਦੀ ਡਿਊਟੀ ਹੈਗੀ ਹੈ ਬਕਾਇਦਾ, ਉੱਥੇ ਕਾਰਡ ਬਣੇ ਹੁੰਦੇ ਨੇ, ਉਹ ਡੇਲੀ ਜਾਂਦੇ ਨੇ। ਹਾਂ, ਪ੍ਰੈਸ ਨਾਲ ਤੂੰ ਤੂੰ ਮੈਂ ਵੀ ਹੁੰਦੀ ਆ, ਉਹਦੀ ਸਾਹਮਣੇ ਕਈ ਵਾਰੀ ਪਬਲਿਕਲੀ ਰਿਕਾਰਡ ਵੀ ਹੁੰਦੀ ਹੈ, ਤੂੰ ਤੂੰ ਮੈਂ ਵੀ ਹੁੰਦੀ ਹੈ, ਦਿਖਾਈ ਵੀ ਜਾਂਦੀ ਹੈ, ਟੈਲੀਕਾਸਟ ਵੀ ਹੋਇਆ ਉਹ ਬਹੁਤ ਵਾਰੀ, ਉਹ ਸਾਰਾ ਕੁਛ, ਪਰ ਫਿਰ ਵੀ ਇਸ ਸਾਰੇ ਕਹਾਣੀ ਦੇ ਬਾਵਜੂਦ ਵੀ ਉਹ ਪ੍ਰੈਸ ਨੂੰ ਤਾਲੀਬਾਨ ਸਾਹਿਬ ਮੈਂ ਸਵਾਲ ਕੀਤਾ ਹੈ ਤੁਹਾਨੂੰ, ਮੋਦੀ ਸਾਹਿਬ ਦੇ ਪ੍ਰੈਸ ਨਾਲ ਸੰਬੰਧ ਠੀਕ ਹੈ? ਜਵਾਬ ਹੀ ਨਹੀਂ ਦਿੱਤਾ ਕਦੇ, ਉਹ ਪ੍ਰੈਸ ਦੇ ਸਾਹਮਣੇ ਪੇਸ਼ ਹੀ ਨਹੀਂ ਹੋਏ, ਉਹ ਸੰਬੰਧ ਚੰਗੇ ਹੈ ਜਾਂ ਮਾੜੇ ਉਹਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਤੁਹਾਡੇ ਕੋਲ ਜਵਾਬ ਹੈਗਾ ਇਸ ਗੱਲ ਦਾ? ਦੇਖੋ, ਉਹ ਤਾਲੀਬਾਨ ਸਾਹਿਬ ਨੇ ਬੜਾ ਅੱਛਾ ਦੱਸਿਆ, ਕਿਉਂਕਿ ਜਦੋਂ ਸਾਡੀ ਪ੍ਰੈਸ ਦੀ ਉਹਨਾਂ ਨਾਲ ਇੰਟਰਫੇਸ ਹੋਇਆ ਨਹੀਂ, ਹੋਈ ਨਹੀਂ, ਤਾਂ ਕਿਵੇਂ ਕਹਿ ਸਕਦੇ ਹਾਂ ਕਿ ਉਹ ਪ੍ਰੈਸ ਤੋਂ ਨਾਰਾਜ਼ ਨੇ ਜਾਂ ਪ੍ਰੈਸ ਤੋਂ ਖੁਸ਼ ਨੇ? ਉਹ ਖੜਾ ਮੁਸ਼ਕਲ ਹੈ, ਪਰ ਮੇਰਾ ਮਤਲਬ ਜਵਾਬ ਹੈ, ਜਵਾਬ ਇਹ ਹੈ ਜਦੋਂ ਸਭ ਤੋਂ ਵੱਡੀ ਨਾਰਾਜ਼ਗੀ ਪ੍ਰੈਸ ਨਾਲ ਤਦ ਵਾ ਜਦੋਂ ਤੁਸੀਂ ਪ੍ਰੈਸ ਨੂੰ ਮਿਲੋ ਨਾ। ਕਿੰਨੀਆਂ ਦੇਸ਼ ਬਾਰੇ ਜਿਹੜੀ ਤੁਹਾਡੀ ਜੋਬ ਹੈ ਉਹਦੇ ਬਾਰੇ, ਤੁਹਾਡੀ ਲੋਕਾਂ ਦੇ ਪ੍ਰਤੀ ਜੋ ਜ਼ਿੰਮੇਵਾਰੀ ਹੈ ਉਹਦੇ ਬਾਰੇ ਤੁਸੀਂ ਪ੍ਰੈਸ ਨੂੰ ਜੋ ਪੁੱਛਦੇ ਆ ਦੱਸਣ ਲਈ ਫੇਸ ਟੂ ਫੇਸ ਤਿਆਰ ਹੋ। ਸਵਾਲ ਬੜਾ ਮਹੱਤਵਪੂਰਨ ਹੈਗਾ, ਜਦੋਂ ਕਿਸੇ ਦਾ ਕੋਈ ਇੰਟਰਵਿਊ ਕਰਦਾ ਜਾਂ ਕੁਛ ਹੈ ਜਾਂ ਕੋਈ ਉਸ ਇੰਟਰਵਿਊ ਦੇ ਵਿੱਚ ਸਵਾਲ ਇਹੋ ਜਿਹਾ ਪੁੱਛਿਆ ਜਾਂਦਾ ਜਿਹੜਾ ਉਸ ਨੂੰ ਸੌਖਾ ਕਰਦਾ ਹੋਵੇ ਜਿਹਨੇ ਇੰਟਰਵਿਊ ਦੇਣੀ ਹੈ, ਉਦੋਂ ਪ੍ਰੈਸ ਨੂੰ ਇੱਕ ਨਿੱਜੀ ਮਲਕੀਅਤ ਵਾਲਾ ਸ਼ਬਦ ਦਾ ਟੈਗ ਜਿਹੜਾ ਲਾ ਦਿੱਤਾ ਜਾਂਦਾ, ਉਸ ਨੂੰ ਕਿਵੇਂ ਦੂਰ ਕੀਤਾ ਜਾਊਗਾ? ਜਾਂ ਇਹੋ ਜਿਹਾ ਅੰਸ਼ ਹੈ, ਇੰਨੇ ਪ੍ਰਸੈਂਟ ਹੈਗਾ, ਇਹਨੂੰ ਦੂਰ ਹੀ ਨਹੀਂ ਕੀਤਾ ਜਾ ਸਕਦਾ? ਦੇਖੋ, ਇਹ ਤਾਂ ਗੱਲ ਹੈ ਕਿ ਮੀਡੀਆ ਜਿਹੜਾ ਆ ਉਹ ਸਪੋਜ਼ ਟੂ ਬੀ ਫ੍ਰੀ, ਉਹ ਚੌਥਾ ਜਾਂ ਆਪਾਂ ਜਿਹੜਾ ਪਿਲਰ ਡੈਮੋਕ੍ਰੇਸੀ ਦਾ ਕਹਿੰਦੇ ਹਾਂ, ਪਰ ਜਿਸ ਤਰੀਕੇ ਨਾਲ ਸਾਡੀ ਅਰਥ ਵਿਵਸਥਾ ਦੇ ਵਿੱਚ ਕੁਝ ਕੁ ਮੁੱਠੀ ਭਰ ਲੋਕਾਂ ਨੇ ਮੇਜਰ ਤੌਰ 'ਤੇ ਕਬਜ਼ਾ ਕਰ ਲਿਆ ਆ, 1% ਨੇ 90% 95% ਦੇ ਉੱਤੇ ਕਬਜ਼ਾ ਕਰ ਲਿਆ ਆ, ਨਹੀਂ ਨਹੀਂ ਜੀ, ਅਰਥ ਵਿਵਸਥਾ 'ਤੇ, ਅਰਥ ਵਿਵਸਥਾ 'ਤੇ। ਉਸੇ ਤਰੀਕੇ ਨਾਲ ਉਹੀ ਰਿਫਲੈਕਸ਼ਨ ਮੀਡੀਆ 'ਚ ਵੀ ਆ ਰਿਹਾ, ਕਿੰਨੇ ਕਿੰਨੇ ਚੈਨਲ ਮੋਨੋਪੋਲਾਈਜ਼ ਹੋ ਗਏ ਆ, ਉਹ ਸਿਰਫ ਧੂਤਾ ਬਣ ਗਏ ਆ ਕੁਛ ਕੁ ਪਾਰਟੀਆਂ ਦੇ, ਖਾਸ ਕਰ ਜਿਹੜੀਆਂ ਰੂਲਿੰਗ ਪਾਰਟੀਆਂ ਆ। ਔਰ ਕਿਉਂਕਿ ਇਹ ਜਿਹੜਾ, ਕਿਉਂਕਿ ਆਵਾਜ਼ ਜਿਹੜੀ ਕਿੱਥੋਂ ਲੋਕਾਂ ਤੱਕ ਜਾਣੀ ਪਈ, ਇਹ ਰਵਾਇਤ ਕਿੰਨੇ ਪਾਈ? ਰਵਾਇਤ ਤਾਂ ਮੇਰਾ ਖਿਆਲ ਹੈ ਜਿਹੜੀ ਪੈਟਰੋਨੇਜ ਜਿਹੜੀ ਪਾਰਟੀ ਕਰਦੀ ਆ, ਜਿਹੜੀ ਸਰਕਾਰ ਕਰਦੀ ਆ, ਉਹ ਹੀ ਪਾਉਂਦੀ ਆ, ਉਹਨਾਂ ਨੂੰ ਫਾਇਦਾ ਆ, ਹੋਰ ਦੂਜਾ ਕਿਉਂ ਪਾਊਗਾ? ਬਹੁਤ ਸਾਰੇ ਛੋਟੇ ਛੋਟੇ ਚੈਨਲ ਆ ਜਾਂ ਜਿਹੜੇ ਹੋਰ ਵੀ ਚੈਨਲ ਆ, ਉਹ ਦੇਖੋ ਜੇ ਤੁਸੀਂ ਇਹ ਕਹੋਗੇ ਟੋਟਲ ਪ੍ਰਭਾਵਾਂ ਤੋਂ ਮੁਕਤ ਆ ਮੀਡੀਆ, ਇਹ ਤਾਂ ਇੱਕ ਐਵੇਂ ਡ੍ਰੀਮ ਵਾਲੀ ਗੱਲ ਆ। ਪ੍ਰਭਾਵ ਹੈ, ਪਰ ਕਿਹੋ ਜਿਹੇ ਪ੍ਰਭਾਵ ਆ? ਪ੍ਰੋ ਪੀਪਲ ਪ੍ਰਭਾਵ ਆ, ਸਰਕਾਰੀ ਪ੍ਰਭਾਵ ਆ, ਕਿਹੋ ਜਿਹਾ ਪ੍ਰਭਾਵ ਆ? ਤੁਸੀਂ ਕਹਿ ਰਹੇ ਪ੍ਰਭਾਵ ਹੈਗਾ ਮੀਡੀਆ 'ਤੇ, ਚਲੋ ਠੀਕ ਹੈ, ਤੁਹਾਡੀ ਗੱਲ ਨੂੰ ਮੈਂ ਅੱਗੇ ਤੋਰ ਲੈਣਾ। ਸੁਨਾਰੀਆ ਸਾਹਿਬ, ਤੁਹਾਨੂੰ ਵੀ ਇਸ ਗੱਲ ਨਾਲ ਇਤਫਾਕ ਰੱਖਦੇ ਹੋ, ਮੀਡੀਆ 'ਤੇ ਪ੍ਰਭਾਵ ਹੈਗਾ? ਨਾ, ਮੈਂ ਬਿਲਕੁਲ ਹੀ ਇਸ ਗੱਲ ਨਾਲ, ਕਿਸੇ ਦਾ ਕੋਈ ਪ੍ਰਭਾਵ ਨਹੀਂ ਹੈ। ਨਾ, ਮੈਂ ਤਾਂ ਇਹ ਕਹਿਣਾ ਚਾਹੁੰਦਾ, ਮੈਨੂੰ ਬੜਾ ਦੁੱਖ ਲੱਗਾ। ਇੱਕ ਮਿੰਟ, ਸੁਨਾਰੇ ਸਾਹਿਬ ਹੁਣ ਸਵਾਲ ਦਾ ਜਵਾਬ ਦੇ ਦਿਓ। ਕੋਈ ਪ੍ਰਭਾਵ ਨਹੀਂ, ਤੁਸੀਂ ਇਹ ਗੱਲ ਕਿ ਕੋਈ ਪ੍ਰਭਾਵ ਨਹੀਂ ਹੈਗਾ ਨਾ ਮੀਡੀਆ 'ਤੇ, ਤੁਸੀਂ ਇਹ ਗੱਲ ਕਹਿ ਰਹੇ ਹੋ ਮੀਡੀਆ 'ਤੇ ਕੋਈ ਪ੍ਰਭਾਵ ਨਹੀਂ ਹੈਗਾ, ਤੇ ਫਿਰ ਤੁਸੀਂ ਉਸ ਮੀਡੀਆ ਨੂੰ ਸੱਦ ਲਓ ਨਾ, ਸਵਾਲਾਂ ਦਾ ਜਵਾਬ ਦੇ ਦਿਓ। ਪ੍ਰਭਾਵ ਤਾਂ ਹੈ ਹੀ ਨਹੀਂ, ਤੁਹਾਨੂੰ ਡਰ ਹੀ ਲੱਗਦਾ ਨਾ ਵੀ ਸਵਾਲ ਤੁਹਾਨੂੰ ਅੱਗੇ ਨਾ ਪੁੱਛਣਾ। ਅਸੀਂ ਤਾਂ ਹਰੇਕ ਮਹੀਨੇ ਸੱਦੇ ਨੇ ਕਿ ਤੁਸੀਂ ਸਵਾਲ ਪੁੱਛੋ ਸਾਨੂੰ। ਇਹ ਦੇਖੋ, ਮੇਰੇ ਕਾਂਗਰਸੀ ਭਰਾ ਕਹਿੰਦੇ ਨੇ ਕਿ ਮੀਡੀਆ ਤਾਂ ਫੇਲ ਹੋ ਗਿਆ, ਇਹ ਮੇਰੇ ਸਾਥੀ ਕਹਿੰਦਾ ਬਹਿਦਾ, ਉਹ ਬਹਿ ਕੇ ਨੂੰ ਹੈ, ਤੁਹਾਨੂੰ ਬਹਿ ਹੈ ਮੋਦੀ ਜੀ ਨਾਲ? ਮੈਂ ਪੁੱਛ ਰਿਹਾ, ਜੇ ਮੈਨੂੰ ਡਰ ਹੁੰਦਾ ਤਾਂ ਫਿਰ ਮੈਂ ਸਵਾਲ ਨਾ ਪੁੱਛਦਾ ਹੁੰਦਾ। ਸੁਨਾਰੇ ਸਾਹਿਬ, ਤੁਹਾਨੂੰ ਬਹਿ ਨਹੀਂ ਹੈ? ਮੈਨੂੰ ਨਹੀਂ ਪਤਾ ਇਸ ਗੱਲ ਦਾ, ਮੈਂ ਸਵਾਲ ਨਾ ਪੁੱਛਦਾ ਪਿਆ ਤੁਹਾਨੂੰ। ਬਹਿ ਨਹੀਂ ਹੈ ਤਾਂ ਮੈਂ ਇਹ ਕਹਿਣਾ ਚਾਹੁੰਦਾ, ਮੀਡੀਆ ਨੂੰ ਕੋਈ ਬਹਿ ਨਹੀਂ ਹੈ, ਉਹ ਕੋਈ ਵੀ ਸਵਾਲ ਪੁੱਛ ਸਕਦਾ ਹੈ, ਔਰ ਉਹ ਹਰੇਕ ਮਹੀਨੇ ਉਹਦਾ ਮੌਕਾ ਮਿਲਦਾ। ਮੋਦੀ ਸਾਹਿਬ ਨੂੰ ਡਰ ਹੈ? ਸਾਡੇ ਪ੍ਰਧਾਨ ਮੰਤਰੀ ਬਾਰੇ ਦੋ ਚੀਜ਼ਾਂ ਬੜੀਆਂ ਮਸ਼ਹੂਰ ਆ। ਇੱਕ ਤਾਂ ਉਹਨਾਂ 'ਚ ਮੈਨੂੰ ਲੱਗਦਾ ਕਿਤੇ ਨਾ ਕਿਤੇ ਆਤਮ ਵਿਸ਼ਵਾਸ ਦੀ ਘਾਟ ਹੈਗੀ ਆ, ਇਸੇ ਕਰਕੇ ਅਸਰਸ਼ਨ ਜ਼ਿਆਦਾ ਜਿਹੜੀ ਆ ਹੁੰਦੀ ਆ, ਕਿਉਂਕਿ ਜਿਹੜਾ ਆਤਮ ਵਿਸ਼ਵਾਸ ਵਾਲਾ ਹੁੰਦਾ ਚੁੱਪ ਰਹਿੰਦਾ, ਬੋਲਦਾ ਨਹੀਂ, ਬੱਬਰ ਸ਼ੇਰ ਵਾਂਗੂ। ਦੂਜਾ ਆ ਉਹ ਅਕਸ਼ ਕੇਂਦਰਿਤ ਉਹਨਾਂ ਦੀ ਬੜੀ ਪਰਸਨੈਲਿਟੀ ਆ, ਉਹ ਆਪਣੇ ਆਪ 'ਤੇ ਬੜਾ ਸੈਲਫ ਕੌਂਸ਼ੀਅਸ ਰਹਿੰਦੇ ਆ ਕਿ ਜੇ ਮਾੜਾ ਜਿਹਾ ਮੈਨੂੰ ਕੋਈ ਜਵਾਬ ਨਾ ਆਇਆ, ਕਿਤੇ ਬੇਇੱਜ਼ਤੀ ਨਾ ਹੋ ਜਾਵੇ, ਬਣਿਆ ਜਿਹੜਾ ਗਬਾਰਾ ਆ ਉਹ ਕਿਤੇ ਫਟ ਨਾ ਜਾਏ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਜਿਹੜੀਆਂ ਦੋ ਉਹਨਾਂ ਦੀ ਸਾਈਕੋਲੋਜੀਕਲ ਪ੍ਰੋਬਲਮ ਹੈ, ਉਹ ਉਹਨਾਂ ਨੂੰ ਮੀਡੀਆ ਨੂੰ ਫੇਸ ਕਰਨ ਤੋਂ ਰੁਕਾਵਟ ਲਾਉਂਦੀ, ਹਾਲਾਂਕਿ ਮੀਡੀਆ ਅੱਧਿਓਂ ਵੱਧ ਤਾਂ ਉਹਨਾਂ ਦਾ ਚਾਪਲੂਸਰ ਹੀ ਆ, ਕੋਈ ਇਹੋ ਜਿਹੀ ਬੁਕਦੀ ਦਿੱਕਤ ਹੋਣੀ ਨਹੀਂ ਹੈਗੀ। ਪਰ ਮੀਡੀਆ ਬਾਰੇ ਕੀ ਕਹਿ ਰਹੇ? ਚਲੋ ਜੋ ਵੀ ਹੈ, ਮੈਂ ਸਾਰਾ ਨਹੀਂ ਕਹਿ ਰਿਹਾ, ਕਾਫੀ ਵੱਡਾ ਇੱਕ ਸੈਕਸ਼ਨ ਹੈ, ਕਹਿਣਾ ਚਾਹੀਦਾ ਕਿ ਅਖਬਾਰਾਂ 'ਚ ਰੋਜ਼ ਪੜ੍ਹਦੇ ਆ। ਪ੍ਰੋਫੈਸਰ ਮਨਜੀਤ ਸਿੰਘ ਨੇ ਜਿਹੜੀ ਗੱਲ ਕੀਤੀ ਹੈ, ਇਹ ਤੁਸੀਂ ਜਵਾਬ ਦੇ ਦਿਓ, ਜ਼ਿਆਦਾ ਬਿਹਤਰ ਹੈ, ਤੁਸੀਂ ਜ਼ਿਆਦਾ ਤਜਰਬੇ ਕਰੋ। ਨਹੀਂ, ਦੇਖੋ,
ਵੱਖਰੀ ਵੱਖਰੀ ਰਾਏ ਹੋ ਸਕਦੀ ਇਹਨਾਂ ਦੀ, ਸ਼ਾਇਦ ਇਹ ਰਾਏ ਹੈਗੀ, ਪਰ ਮੈਂ ਦੇਖਿਆ ਵੀ ਮੀਡੀਆ 'ਚ ਵੀ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੈਗੇ ਜਿਹੜੇ ਖੁੱਲ੍ਹ ਕੇ ਬੇਬਾਕੀ ਨਾਲ ਗੱਲ ਕਹਿੰਦੇ ਰਹੇ ਨੇ। ਟ੍ਰਿਬਿਊਨ ਦੇ ਪੁਰਾਣੇ ਜਿਹੜੇ ਪਿਛਲੇ ਐਡੀਟਰ ਸੀਗੇ ਖਰੇ ਸਾਹਿਬ, ਉਹ ਬੜੀ ਬੇਬਾਕੀ ਨਾਲ ਗੱਲ ਕਹਿੰਦੇ ਸੀਗੇ ਕਦੇ ਕਦੇ ਉਹਨਾਂ ਦੀ, ਕਦੇ ਮੋਦੀ ਸਾਹਿਬ ਦਾ ਮੀਡੀਆ ਐਡਵਾਈਜ਼ਰ ਹੈਗਾ ਕੋਈ? ਹੈ ਨਹੀਂ, ਮੋਦੀ ਸਾਹਿਬ ਦਾ ਮੀਡੀਆ ਐਡਵਾਈਜ਼ਰ ਹੈਗਾ? ਚਲੋ ਮੋਦੀ ਸਾਹਿਬ ਦਾ ਨਹੀਂ ਹੈਗਾ ਜਾਂ ਹੈਗਾ, ਮਤਲਬ ਕੋਈ ਮੀਡੀਆ ਐਡਵਾਈਜ਼ਰ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਦੇਖੋ ਮੀਡੀਆ ਐਡਵਾਈਜ਼ਰ ਨੇ ਕਿਸੇ ਐਡੀਟਰ ਦੀ ਕਲਮ ਤਾਂ ਆ ਕੇ ਫੜਨੀ ਨਹੀਂ ਕਿ ਤੂੰ ਆਹ ਲਿਖ ਜਾਂ ਨਾ ਲਿਖ, ਇਹ ਤਾਂ ਤੁਹਾਡੀ ਸੈਲਫ ਕੌਨਸ਼ੀਅਸ ਤੇ ਡਿਪੈਂਡ ਕਰਦਾ ਕਿ ਤੁਸੀਂ ਕਿੰਨੇ ਬੋਲ ਲੈਂਦੇ ਹੋ। ਮੋਦੀ ਸਾਹਿਬ ਨੂੰ ਕੌਣ ਐਡਵਾਈਸ ਕਰ ਰਿਹਾ ਵੀ ਪ੍ਰੈਸ ਕਾਨਫਰੰਸ? ਇਹ ਨਹੀਂ ਮੈਨੂੰ ਪਤਾ, ਮੈਨੂੰ ਪਤਾ ਲੱਗਦਾ ਵੀ ਕਿਉਂ ਨਹੀਂ ਐਡਰੈਸ ਕਰ ਰਹੇ ਕਿਉਂਕਿ ਉਹਨਾਂ ਦੀ ਆਪਣੀ ਆਤਮਾ। ਇਹ ਨਹੀਂ ਮੈਨੂੰ ਇਸ ਗੱਲ ਦਾ ਮਤਲਬ ਨਹੀਂ ਪਤਾ ਵੀ ਉਹਨੂੰ ਕੌਣ ਐਡਵਾਈਸ ਕਰ ਰਿਹਾ ਕਿ ਉਹ ਕਹਿੰਦਾ ਮੀਡੀਆ ਨੂੰ ਐਡਰੈਸ ਉਹਨੂੰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਪਰ ਕਹਿੰਦਾ ਮੈਨੂੰ ਲੱਗਦਾ ਕਿ ਐਜ ਏ ਪ੍ਰਾਈਮ ਮਿਨਿਸਟਰ ਨੂੰ ਮੀਡੀਆ ਨੂੰ ਐਡਰੈਸ ਕਰਨਾ ਚਾਹੀਦਾ। ਮੈਂ ਇਸ ਗੱਲ ਦਾ ਧਾਰਨੀ ਹਾਂ ਕਿ ਉਹਨਾਂ ਨੂੰ ਘੱਟੋ ਘੱਟ 3 ਪ੍ਰੈਸ ਕਾਨਫਰੰਸਾਂ ਸਾਲ ਵਿੱਚ ਜ਼ਰੂਰ ਕਰਨੀਆਂ ਚਾਹੀਦੀਆਂ ਸੀ ਹਰ ਸਾਲ। ਉਹ ਜਿਹੜੇ ਕੁਛ ਸਵਾਲਾਂ ਦੇ ਜਵਾਬ ਉਹੀ ਦੇ ਸਕਦਾ, ਹੋਰ ਕੋਈ ਨਹੀਂ ਦੇ ਸਕਦਾ, ਉਹਨਾਂ ਦੀ ਕੋਈ ਰਿਪਲੇਸਮੈਂਟ ਨਹੀਂ ਹੈ ਜੀ। ਚਲੋ ਇੱਕ ਮੈਂ ਛੋਟਾ ਬ੍ਰੇਕ ਲੈ ਲਵਾਂ, ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ। ਪੀਐਮ ਆਪਣੀ ਆਵਾਜ਼ ਆ ਜਿਹੜੀ ਮੀਡੀਆ ਸਾਹਮਣੇ ਕਿਉਂ ਨਹੀਂ ਚੁੱਕਦੇ ਹੈਗੇ? ਸਵਾਲ ਇਹ ਬੜਾ ਮਹੱਤਵਪੂਰਨ ਆਇਆ ਕਿਉਂਕਿ ਮੀਡੀਆ ਜਿਹੜੀ ਰਿਪੋਰਟਿੰਗ ਕਰੂਗਾ, ਜਿਹੜੇ ਸਵਾਲਾਂ ਦਾ ਜਵਾਬ ਦਿੱਤੇ ਜਾਣਗੇ, ਉਹ ਸਵਾਲ ਕਿਹੜੇ ਕਿਹੜੇ ਹੋ ਸਕਦੇ ਆ? ਸਵਾਲ ਇਹ ਹੋ ਸਕਦਾ ਨੋਟਬੰਦੀ ਬਾਰੇ ਪੁੱਛਿਆ ਜਾਊਗਾ, GST ਬਾਰੇ ਪੁੱਛਿਆ ਜਾਊਗਾ, ਮੌਬ ਲਿੰਚਿੰਗ ਬਾਰੇ ਪੁੱਛਿਆ ਜਾਊਗਾ, ਗਊਆਂ ਬਾਰੇ ਪੁੱਛਿਆ ਜਾਊਗਾ, ਰਾਈਟਸ ਬਾਰੇ ਪੁੱਛਿਆ ਜਾਊਗਾ, ਸਿੱਖ ਨਸਲ ਕੁਸ਼ੀ ਬਾਰੇ ਪੁੱਛਿਆ ਜਾਊਗਾ, ਅਤੇ ਜਾਂ ਸਿੱਖ ਜਿਹੜਾ ਐਂਟੀ ਸਿੱਖ ਰਾਈਟਸ ਜਿਹਨੂੰ ਤੁਸੀਂ ਕਹਿੰਦੇ ਹੈਗੇ ਆ, ਉਸ ਨੂੰ ਜੈਨੋਸਾਈਡ ਕੋਸ਼ਿਸ਼ ਕੀਤਾ ਜਾਣਾ ਚਾਹੀਦਾ, ਲਾਣਾ ਜਾਣਾ ਚਾਹੀਦਾ, ਇਸ ਬਾਰੇ ਤਾਂ ਨਹੀਂ ਕਿਤੇ ਸਵਾਲ ਕੀਤਾ ਜਾਵੇਗਾ? ਸਵਾਲ ਕਿਤੇ ਇਹ ਤਾਂ ਨਹੀਂ ਕਰ ਲਿਆ ਜਾਵੇਗਾ ਕਿ ਘੱਟ ਗਿਣਤੀ ਇਸ ਮੁਲਕ ਵਿੱਚ ਪਰੇਸ਼ਾਨ ਕਿਉਂ ਹੈਗੇ ਆ? ਸਵਾਲ ਕਿਤੇ ਇਹ ਤਾਂ ਨਹੀਂ ਕਰ ਲਿਆ ਜਾਵੇਗਾ ਕਿ ਤੁਸੀਂ ਨਾਮ ਕਿਉਂ ਬਦਲ ਰਹੇ ਹੈਗੇ ਆ? ਸਵਾਲ ਕਿਤੇ ਇਹ ਤਾਂ ਨਹੀਂ ਕਰ ਲਿਆ ਜਾਵੇਗਾ ਕਿ ਵਿਦੇਸ਼ ਦੌਰਿਆਂ ਤੋਂ ਤੁਸੀਂ ਲੈ ਕੇ ਕੀ ਆਏ ਆ? ਸਵਾਲ ਕਿਤੇ ਇਹ ਤਾਂ ਨਹੀਂ ਕਰ ਲਿਆ ਜਾਵੇਗਾ ਕਿ ਪਾਕਿਸਤਾਨ ਨਾਲ ਤੁਹਾਡੀ ਪਾਲਿਸੀ ਹੈ ਕੀ ਹੈ? ਸਵਾਲ ਬਹੁਤ ਸਾਰੇ ਹੈਗੇ ਆ, ਸ਼ਾਇਦ ਇਸੇ ਕਰਕੇ ਇਹ ਸਵਾਲ ਪੁੱਛ ਰਹੇ ਹਾਂ। PM ਨੂੰ ਕਿੱਥੇ ਬੋਲਣਾ ਚਾਹੀਦਾ ਅਤੇ ਕਿੱਥੇ ਨਹੀਂ ਬੋਲਣਾ ਚਾਹੀਦਾ? ਕੱਲੀ ਮਨ ਕੀ ਬਾਤ ਹੀ ਚੱਲੇਗੀ ਜਾਂ ਕੋਈ ਪ੍ਰੈਸ ਕਾਨਫਰੰਸ ਹੋਵੇਗੀ? ਬ੍ਰੇਕ ਤੋਂ ਫਿਰ ਵਾਪਸ ਆ ਰਹੇ। ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਚੁੱਕ ਇਸ ਦੇ ਮੂੰਹ 'ਤੇ ਸਵਾਲ ਹੋਣੇ ਚਾਹੀਦੇ ਆ। ਸੁਨਵਾਰੀ ਸਾਹਿਬ, ਲਾਸਟ ਕਮੈਂਟ ਮੈਂ ਤੁਹਾਡੇ ਸਾਰੇ ਤੋਂ ਲੈਣੀ ਆ। ਰਾਫਲ ਦਾ ਮੁੱਦਾ ਤੁਹਾਡੇ 'ਤੇ ਬਹੁਤ ਭਾਰੀ ਪੈ ਰਿਹਾ, ਹੁਣ ਕੋਰਟ ਦੇ ਵਿੱਚ ਜਿਹੜੀਆਂ ਚੀਜ਼ਾਂ ਆਈਆਂ, ਤੁਸੀਂ ਉਦੋਂ ਫਿਰ ਹਮਲਾਵਰ ਹੋ ਗਏ ਉਲਟਾ ਕਾਂਗਰਸ 'ਤੇ, ਤੁਸੀਂ 70 ਪ੍ਰੈਸ ਕਾਨਫਰੰਸ ਰੱਖਣੀਆਂ, ਹੋਰ ਵੀ ਕਈ ਥਾਵਾਂ 'ਤੇ ਤੁਸੀਂ ਘਰਾਓ ਕਰ ਰਹੇ ਹੋ, ਕਾਂਗਰਸ ਦਫ਼ਤਰ ਘੇਰ ਰਹੇ ਹੋ, ਪ੍ਰਧਾਨ ਮੰਤਰੀ ਸਾਹਿਬ ਖੁਦ ਆ ਕੇ ਇੱਕ ਵਾਰੀ ਬੋਲਦੇ ਹੋ 70 ਪ੍ਰੈਸ ਕਾਨਫਰੰਸ ਕਰਨ ਦੀ ਵੀ ਜ਼ਰੂਰਤ ਨਹੀਂ, ਘਰਾਓ ਕਰਨ ਦੀ ਵੀ ਜ਼ਰੂਰਤ ਨਹੀਂ, ਆਪ ਆ ਕੇ ਬੋਲਦੇ ਨਾ ਰਾਫਲ 'ਤੇ ਸਾਰਾ ਕੁਝ? ਨਾ ਮੈਂ KP ਜੀ, ਮੈਂ ਆਪ ਜੀ ਨੂੰ ਹੁਣੇ ਸੁਣ ਰਿਹਾ ਸੀ ਪਹਿਲੇ ਸੈਗਮੈਂਟ ਵਿੱਚ ਕਿ ਇਹ ਸਵਾਲ ਪੱਤਰਕਾਰ ਪੁੱਛੂਗੇ ਜੇ ਪ੍ਰਧਾਨ ਮੰਤਰੀ ਪ੍ਰੈਸ ਕਾਨਫਰੰਸ ਕਰੋਗੇ। ਸਭ ਤੋਂ ਪਹਿਲੇ ਤੁਸੀਂ ਕਿਹਾ ਨੋਟਬੰਦੀ ਬਾਰੇ ਪੁੱਛੂਗੇ ਉਹ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਮੈਂ ਉਹਨਾਂ ਦਾ ਬੁਲਾਰਾ ਇੱਥੇ IMF, ਮੈਂ ਨਹੀਂ ਕਹਿ ਰਿਹਾ, ਭਾਰਤ ਸਰਕਾਰ ਨਹੀਂ ਕਹਿ ਰਹੀ, IMF ਦਾ ਚੀਫ ਇਕੋਨੋਮਿਸਟ ਕਹਿੰਦਾ ਹੈ ਕਿ 4 ਸਾਲ ਵਿੱਚ ਜਿਹੜੀ ਅਰਥ ਵਿਵਸਥਾ ਭਾਰਤ ਦੀ ਹੁਣ ਸਟਰੋਂਗੈਸਟ ਹੈ। ਔਰ ਨੋਟਬੰਦੀ ਦੇਖੋ ਫੇਲ ਪਾਸ ਦਾ ਕੌਣ ਡਿਸੀਜਨ ਲੈਂਦਾ ਹੈ? ਜਨਤਾ ਲੈਂਦੀ ਹੈ, ਜਨਤਾ ਜ਼ਰੂਰ ਦੇ। ਇੱਕ ਡਾਕਟਰ ਮਨਮੋਹਨ ਸਿੰਘ ਰਾਣੇ ਇੱਕ ਇਹ ਹੋਰ ਵੀ ਗੱਲ ਵੀ ਕਹੀ ਹੈ, ਤੁਸੀਂ ਇਹਦੀ ਗੱਲ ਕਰ ਰਹੇ ਹੋ, ਉਹਨੇ ਕਿਹਾ, ਉਹਨਾਂ ਨੇ ਕਿਹਾ ਵੀ RBI ਤੇ ਸਰਕਾਰ ਪਤੀ ਪਤਨੀ ਦਾ ਰਿਸ਼ਤਾ ਹੁੰਦਾ, ਤੇ ਹੁਣ ਪਤਨੀ ਰੁੱਸ ਗਈ ਜਾਂ ਪਤੀ ਰੁੱਸ ਗਿਆ? ਨਾ ਕੋਈ ਨਹੀਂ ਰੁੱਸਿਆ, ਦੇਖੋ ਜਿਹੜਾ ਇਹ ਉਹ ਜਿਹੜੇ ਉਹਨਾਂ ਦੋ ਗਵਰਨਰ ਛੱਡ ਗਏ ਜੀ, ਉਹ ਤਾਂ ਹੀ ਸਵਾਲ ਕਰ ਰਿਹਾ, ਮੈਂ ਸਵਾਲ ਕਰ ਰਿਹਾ। ਨਾ ਨਾ ਕੋਈ ਨਹੀਂ ਰੁੱਸਿਆ, ਜਦੋਂ ਬਿਲਕੁਲ ਉਹ ਜੋ ਆਪਣੇ ਪਰਸਨਲ ਰੀਜ਼ਨ ਦੇ ਨਾਲ ਉਹਨਾਂ ਨੇ ਰਿਜ਼ਾਈਨ ਕੀਤਾ ਨੇ, ਦੂਸਰਾ ਆਦਮੀ ਆ ਗਿਆ। ਤੁਸੀਂ ਰਾਫਲ ਤੇ ਮੈਨੂੰ ਜਵਾਬ ਨਹੀਂ ਦਿੱਤਾਗਾ, ਮੈਂ ਸਿੰਪਲ ਸਵਾਲ ਕੀਤਾ ਸੀ। ਰਾਫਲ ਦਾ ਮੈਰਿਟ ਜਵਾਬ ਕੀ? ਸੁਪਰੀਮ ਕੋਰਟ ਨੇ ਜਵਾਬ ਦੇ ਦਿੱਤਾ, ਬਿਲਕੁਲ ਗੁੰਮਰਾਹ ਕਰ ਰਹੇ ਨੇ, ਬਿਲਕੁਲ ਗੁੰਮਰਾਹ। ਤੋ ਆ ਜਾਓ ਤੇ ਮੋਦੀ ਸਾਹਿਬ ਆਪ ਆ ਕੇ ਪ੍ਰੈਸ ਕਾਨਫਰੰਸ ਕਰ ਦੇਣਾ। ਕਿਉਂ ਮੈਂ ਕਰ ਰਿਹਾ ਪਰ ਤੁਸੀਂ ਜਾਣੋ ਨਾ ਸੁਪਰੀਮ ਕੋਰਟ ਵਿੱਚ ਜਾਓ ਕਿ ਜੀ ਇਹ ਗਲਤ ਬੋਲੇ, ਕੰਟੈਂਪਟ ਲਗਾਓ ਨਾ ਸਾਡੇ ਕੋਲ, ਸਾਨੂੰ ਭੇਜੋ ਜੇ ਤੁਹਾਨੂੰ ਉੱਥੇ ਤਾਂ ਹੈ ਨਹੀਂ। JPC ਜਿਹੜੇ ਮੋੜ ਤੇ ਆਪਾਂ ਚਰਚਾ ਕਰਦੇ ਪਏ ਹੈਗੇ ਆ, ਕੁਝ ਮਹੀਨੇ ਬਾਕੀ ਹੈਗੇ ਆ, ਤੁਸੀਂ ਕਹਿ ਰਹੇ ਹੋ ਸੀ ਵੀ ਸਾਲ ਦੇ ਵਿੱਚ, ਇੱਥੇ ਪੈਨਲ 'ਚ ਗੱਲ ਆਈ ਆ ਵੀ ਸਾਲ ਦੇ ਵਿੱਚ 3 ਪ੍ਰੈਸ ਕਾਨਫਰੰਸ ਤਾਂ ਹੋਣੀਆਂ ਚਾਹੀਦੀਆਂ, ਹੁਣ ਕਿੰਨੀਆਂ ਪ੍ਰੈਸ ਕਾਨਫਰੰਸ ਕਰਾ ਲਓਗੇ ਹੁਣ ਤੁਸੀਂ? ਉਹਦਾ ਟਾਈਮ ਬੜਾ ਥੋੜਾ ਰਹਿ ਗਿਆ ਹੁਣ ਤੇ, ਹੋਰ ਵੀ ਔਖਾ। ਦੇਖੋ ਮੋਦੀ ਜੀ, ਹੁਣ ਪ੍ਰੈਸ ਕਾਨਫਰੰਸ ਕਰਨ ਨਾ ਕਰਨ, ਹੁਣ ਪ੍ਰੈਸ ਕਾਨਫਰੰਸਾਂ ਲੋਕ ਕਰਨਗੇ, ਆ ਕੀਤੀਆਂ ਸਟੇਟਾਂ ਦੇ ਵਿੱਚ, ਹਰਿਆਣਾ ਪੁੱਛੋ, ਵਿੱਚ ਨਾ ਬੋਲਿਆ ਕਰੋ ਜੀ, ਬੜੀ ਮਾੜੀ ਆਦਤ ਹੈ ਜੀ, ਮਾੜੀ ਲੋਕਾਂ ਨੇ ਮੈਨੂੰ 3 ਸਾਲ ਬੋਲਣ ਦਿੱਤਾ, ਬਿਲਕੁਲ ਬੋਲ ਰਹੇ ਨੇ, 19 ਚ ਬੋਲਣਗੇ ਹੁਣ, ਤੁਹਾਡੀ ਬੋਲਤੀ ਬੰਦ ਪੱਕੇ ਤੌਰ ਤੇ ਹੋਏਗੀ। ਜਿਹੜੇ ਇਹਨਾਂ ਨੇ ਇਸ਼ੂ ਚੱਕਿਆ ਹੈਗਾ, ਮੈਂ ਉਹਦੇ ਮੰਤਰੀ ਦੇ ਅਹੁਦੇ ਦੀ ਬਹੁਤ ਬੁਰੀ ਤਰ੍ਹਾਂ ਨਾਲ ਤੁਸੀਂ ਤਾਂ ਬੜੀ ਖਤਮ ਕੀਤੀ ਸੀ। ਪਲੀਜ਼ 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 ਪਲੀਜ਼, 5 ਸਟੇਟਸ ਦੇ ਰਿਜ਼ਲਟ ਆਏ ਆ,
तीन स्टेट्स जिहड़ियां हिंदी बैल्ट जिहनूं हिंदी पट्टी कहिंदे हैगे आ उहदे विच जिहड़ियां रिपोर्ट्स आईयां हैगियां कि जिहड़ी पेंडू एरिया हैगा पेंडू खेत्र हैगा वह मोदी साहब नालों जां बीजेपी नालों रुसता जा रहा हैगा किते ये सारियां वजह इकट्ठियां हो के मोदी साहब दे गले की हड्डी तो नहीं बन जाएगियाँ कि इन्ने सवाल कट्ठे हो गए उन्होंने सवालों का जवाब मिलने नहीं मन की बात 50 तो 60 हो जाएगी या 65 हो जाएगी। देखो जी जदों तुसी इलेक्शन लैके पार्टी की जो परफॉर्मेंस बारे गल करोगे वो थानू बिल्कुल दुध चिट उन्होंने लोगों ने अपना प्रोडक्ट देना है क्योंकि लोग अल्टीमेटली जिन्नी मर्जी प्रेस तो भज लो तुसी जिन्ना मर्जी प्रेस तो दूर चल जाओ लेकिन एक जो सब तो वड्डी जिहड़ी प्रेस है वो थोड़ी भारत की इलैक्टोरल डेमोक्रेसी है तुसी उत्थे पहुंचना है। मैं थोड़ी थोड़ी जी गल करा एक समय आया सी तुसी ट्रंप की गल की धालीवाल साहब ने मोदी साहब की गल कर रहे हो मैं थोड़ा अपने भारत की एक होर राजनेता की गल करदा उन्हें कहिंदा हुंदा सी कि मेरी रैली में कोई प्रेस वाला नहीं चाहिए ना ही प्रेस वाला सानू कवर करे क्योंकि प्रेस वाले कवर करने साडा काम खराब हो जाता है। उन्होंने यूपी से अपनी मुख्यमंत्री बनाती सी मैं गल करदा वा कांशी राम की और डट के कहिंदे सन कि प्रेस नू मूंह नहीं लाउणा बिल्कुल क्योंकि जदों प्रेस भी अपना रोल भुल जांदी आ अज जे प्रेस ने पूरी तरह रोल अदा किया हुंदा जे 6 महीने रहिंदे आ तो लोग कहिंदे भारत की जिहड़ी प्रेस है उहदा बहुत वधिया रोल सीगा पर भारत की प्रेस का रोल तो प्रेस साहब कह रहे ने की करे मोदी साहब नू कमरे चो खिच लियावे नहीं ओह तां प्रेस की करे हुंदा सुन बहुत वड्डा रोल हुंदा हैगा तुसीं अज मुद्दा कर रहे हो इहदे ते डिबेट हो रही आ प्रेस लिख सकदी है प्रेस बोल सकदी है जो उहदे कोल सोर्सेस हैगे उहन ते रिसर्च कर सकदी है दस सकदी हैगी है प्रेस मोदी साहब दा ऑब्जेक्शन एक गल एक गल केपी सिंह जी साडा एक मिनट जी प्रेस जिवें तुसीं अज इत्थे डिबेट कर रहे हो मोदी जी ते जिहड़ी मैं दोबारा फिर कहना मेन स्ट्रीम मीडिया पता नहीं कित्थे चला गया आ साढ़े चार साल दे विच इदां दी गल ही किसी ने नहीं कीती है किसी ने गल नहीं कीती मोदी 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 कर रहे ने सारे मोदी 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 इहदे च कोई दो राय नहीं है कि एक वड्डा सैक्शन मैं बार बार कहना सारा मीडिया मैं नहीं कह रहा क्रिटिकल मीडिया है बचिया होया कुछ ना कुछ तो देश बचिया होया एक वड्डा सैक्शन ओ मीडिया टंडोरची बन गया इस सरकार दा और बिल्कुल जो जिन्नी भी क्रिटिकल एक एनालिसिस हुंदा लोकां नू सही सही इनफॉरमेशन पहुंचाउणी और लोकां नू गाइड करना ओ रोल भुल गया। मौन कौन है फिर मौन कौन है मौन ते जिहड़ा चुप सीगा ओ ते सारा कुछ करदा सी जिहनूं चुप कहिंदे सीगे जिहड़ा सारा वध तों वध रैलियां एडियां एडियां चौड़ियां बाहां खलार के करदा जिथे बोलना उथे बोलना नहीं उथे बोलती बंद हुंदी है। इस करके मैनूं अफसोस ना कहना पैंदा साडे प्रधानमंत्री है जे उहनां दे कोई इहो जी गल उठ रही है जां असीं वी कर रहे हां सानूं वी दुख हुंदा क्योंकि साडे वी प्रधानमंत्री है पर उन्होंने लोगों नू फेस करन तो भजे आ गुरेज किया और मीडिया लोगों की गल उन्हों को लैके जाता सी लोगों ने थोड़ी मिलना होंदा लोगों नू ते पर सुटिया जाता। इस करके मेरा ख्याल है कि कितने ना कितने बोझदिली कितने ना कितने अपने लैक ऑफ कॉन्फिडेंस कि जे मैं ना जवाब दे पाया मैं एक उन्हों का वीडियो देखी सी इंटरव्यू विचों छड के भज गए हूँ जिहड़ा सारा कुछ ला के सवालों का जवाब देने की जगह और उस बंदे नू उस एडिटर नू मुड़ के उहदी सजा भी मतलब जो भी है भुगतनी पई यह कुछ तो मीडिया च हुंदा रहा। इस करके मैनू लगता कि मीडिया का बहुत वड्डा रोल सी रौणकी जी जो गल कह रहे कितने ना कितने उन्होंने अपने रोल नू कंप्रोमाइज़ किया पर फिर भी एक वड्डे सैक्शन ने बाकी दे ने किते ना किते लोकां दी आवाज़ नूं बचाया भावें मोदी जी बोले तो भावें नहीं बोले। ठीक है धालीवाल साहब ये वार वार मीडिया ते जिहड़ी गल आ रही है की है मीडिया कहिंदे क्रिटिकल जिहड़ियां चीज़ां सीगियां उहदे तों पिछे हट गया किन्ना किन्ना हिस्सा पिछे हटिया असीं इहदा एनालिसिस तां नहीं कर सकते गे पर कहिंदे बहुत वड्डा हिस्सा पासे हो गया। हुण सवाल यह हैगा हुण तीन स्टेट्स दे विच जिहड़ा रिजल्ट आया 5 स्टेट टोटल आया 3 स्टेट जिहड़ियां वड्डियां स्टेट जिहदा रिजल्ट आया कि हुण मीडिया दा जिहड़ा रोल जिंदे बारे इह शक प्रगट कर रहे आ उह मीडिया दा रोल बदलूगा। हुण देखो तुसीं जिस दिन रिजल्ट आए सीगे जिस दिन पता लग गया सी 12-1 बजे तो बाद के तीन राज्यां विच कहिंदे कांग्रेस की सरकार बन जा दे लगभग नेड़े है जां बन जा रही है उस दिन ही मीडिया के काफ़ी बड़े हिस्से का खास करके इलैक्ट्रॉनिक मीडिया का काफ़ी रोल चेंज हो गया सी उस दिन ही हो गया सी काफ़ी हद तक जिहड़े चैनल कांग्रसियां दे खिलाफ काफ़ी जां मतलब भी खास करके राहुल नूं टारगेट करदे सीगे उस दिन उन्होंने राहुल नूं मतलब भी कि कल नूं इह नवे प्राइम मिनिस्टर बन सकते ने जां कल नूं इह अपना कैंडिडेट हो सकते ने कि नहीं बन सकते उस दिन ही उन्होंने काफ़ी तब्दीली अपने रौ विच लियांदी सी अपना रुख बद लिया सीगा इह तुसीं भी देखिया होना सारे जिहड़े जनता बैठे ने हाँ जी बैठे ने
ਉਹ ਉਹਨਾਂ ਨੇ ਦੇਖਿਆ ਹੋਣਾ ਇਹ ਬਦਲੇ ਕਾਫੀ ਕੁਛ ਪਿਛਲੇ 5-7 ਦਿਨਾਂ 'ਚ ਕਾਫੀ ਤਬਦੀਲੀ ਆਈ ਹੈ ਜਿਹੜੇ ਕਿ ਬਹੁਤ ਜ਼ਿਆਦਾ ਮਤਲਬ ਵੀ ਬੜੇ ਤਿੱਖੇ ਢੰਗ ਨਾਲ ਮੀਡੀਆ ਤੁਸੀਂ ਮੰਨਦੇ ਹੋ ਕਿ ਬਹੁਤ ਜ਼ਿਆਦਾ ਤਬਦੀਲੀ ਆਈ ਹੈ ਤਿੱਖੇ ਢੰਗ ਨਾਲ ਮੋਦੀ ਸਾਹਿਬ ਤਬਦੀਲੀ ਆ ਜੂਗੀ ਪ੍ਰੈਸ ਕਾਨਫਰੰਸ ਕਰਨ ਮੈਨੂੰ ਨਹੀਂ ਹੁਣ ਲੱਗਦਾ ਕਿ ਉਹ ਕਰਨਗੇ ਇਸ ਸਟੇਜ ਤੇ ਹੁਣ ਕਿਉਂਕਿ ਹੁਣ ਇਸ ਸਟੇਜ ਤੇ ਕਰਨਗੇ ਮੇਰੇ ਸਵਾਲ ਇਹ ਵੀ ਉੱਠਦਾ ਵੀ ਜਿਹੜੇ ਉਦੋਂ ਚੁੱਪ ਸੀ ਹੁਣ ਬੋਲਦੇ ਪਏ ਆ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਬਾਰੇ ਕਿਹਾ ਜਾਂਦਾ ਕਿ ਉਹਨਾਂ ਦਾ ਰਿਮੋਟ ਕਿਸੇ ਹੋਰ ਕੋਲੇ ਸੀਗਾ ਦੇਖੋ ਕਾਰਪੋਰੇਟ ਇਹਨਾਂ ਸਵਾਲਾਂ ਦਾ ਜਵਾਬ ਕੌਣ ਦਊਗਾ ਦੇਖੋ ਦੋ ਤਰ੍ਹਾਂ ਦਾ ਮੀਡੀਆ ਹੈਗਾ ਇਹਨਾਂ ਦਾ ਵੀ ਰਿਮੋਟ ਕਿਸੇ ਹੋਰ ਕੋਲੇ ਆ ਇਹਨਾਂ ਦਾ ਵੀ ਰਿਮੋਟ ਕਿਸੇ ਹੋਰ ਕੋਲੇ ਆ ਤੇ ਜਿਹੜਾ ਜਿਨ੍ਹਾਂ ਦਾ ਮੀਡੀਆ ਦਾ ਕੰਟਰੋਲ ਹੈ ਨਾਗਪੁਰ ਬੈਠਾ ਰਹਿੰਦਾ ਰਿਮੋਟ ਜਿਹੜੀ ਪਾਰਟੀ ਤੋਂ ਆਏ ਨੇ ਮੈਨੂੰ ਇਹ ਨਹੀਂ ਪਤਾ ਕੁਝ ਨਾਗਪੁਰ ਆ ਪਤਾ ਨਹੀਂ ਕੁਝ ਜਿਹੜੇ ਵੱਡੇ ਵੱਡੇ ਕਾਰਪੋਰੇਟ ਆ ਉਹਨਾਂ ਦੀ ਕੰਫਰੈਂਸ ਨਹੀਂ ਹੈ ਉਹ ਭਾਈ ਬੋਡੀ ਲੈਂਗੁਏਜ ਸੋਚਦੇ ਹੋ ਤੁਹਾਡੇ ਮਨਮੋਹਨ ਸਿੰਘ ਜੀ ਆ ਤੁਹਾਡੇ ਜਿਹੜੀ ਪੜ੍ਹ ਕੇ ਵੱਡੇ ਵੱਡੇ ਕਾਰਪੋਰੇਟਾਂ ਕੋਲ ਆ ਬੰਦੀ ਅਥਾਰਟੀ ਦਾ ਮੇਰਾ ਇਹ ਤਾਲੀਆਂ ਸਰ ਲਾਸਟ ਕਮੈਂਟ ਫਿਰ ਮੈਂ ਚਰਚਾ ਸਮਾਪਤ ਕਰਨੀ ਆ ਪੀਐਮ ਨੂੰ ਕਿੱਥੇ ਬੋਲਣਾ ਚਾਹੀਦਾ ਪੀਐਮ ਕੋਈ ਵੀ ਹੋਵੇ ਕਿੱਥੇ ਬੋਲਣਾ ਚਾਹੀਦਾ ਦੇਖੋ ਪੀਐਮ ਨੂੰ ਮੈਂ ਕਹਿੰਦਾ ਵੀ ਕੋਈ ਵੀ ਪੀਐਮ ਹੋਵੇ ਭਾਵੇਂ ਦੀ ਮਨਮੋਹਨ ਸਿੰਘ ਹੋਣ ਭਾਵੇਂ ਦੀ ਮੋਦੀ ਜੀ ਹੋਣ ਜਾਂ ਪਹਿਲਾਂ ਉਸ ਤੋਂ ਪਹਿਲਾਂ ਜਿਹੜੇ ਪੀਐਮ ਰਹੇ ਨੇ ਪੀਐਮ ਨੂੰ ਬਿਨਾਂ ਮਤਲਬ ਤੋਂ ਨਹੀਂ ਬੋਲਣਾ ਚਾਹੀਦਾ ਬਿਨਾਂ ਪੀਐਮ ਨੂੰ ਮੁੱਲ ਦੀ ਗੱਲ ਕਰਨੀ ਚਾਹੀਦੀ ਹੈ ਜਦੋਂ ਲੋੜ ਪਵੇ ਦੇਸ਼ ਨੂੰ ਉਦੋਂ ਜ਼ਰੂਰ ਬੋਲਣਾ ਚਾਹੀਦਾ ਕਈ ਸਵਾਲ ਲੋਕਾਂ ਦੇ ਮਨ ਵਿੱਚ ਖੜਕਦੇ ਹੁੰਦੇ ਨੇ ਉਹਨਾਂ ਦਾ ਜਵਾਬ ਪੀਐਮ ਨੂੰ ਦੇਣਾ ਚਾਹੀਦਾ ਖੁਦ ਦੇਣਾ ਚਾਹੀਦਾ ਮੈਨੂੰ ਕੁਝ ਸੌਖਾ ਸਮਝ ਪਰ ਮੇਰੇ ਦਰਸ਼ਕ ਸੌਖਾ ਸਮਝਣਾ ਚਾਹੁੰਦੇ ਆ ਤੁਸੀਂ ਕਿਹਾ ਪੀਐਮ ਨੂੰ ਬਿਨਾਂ ਮਤਲਬ ਨਹੀਂ ਬੋਲਣਾ ਚਾਹੀਦਾ ਬਿਨਾਂ ਮਤਲਬ ਕੌਣ ਬੋਲਦਾ ਰਿਹਾ ਜਾਂ ਕੌਣ ਬੋਲਦਾ ਹੈ ਬਿਨਾਂ ਮਤਲਬ ਦੇਖੋ ਕਹਿ ਦਿਆ ਹੁਣ ਕੋਈ ਪਤਾ ਨਹੀਂ ਮੈਂ ਮੈਨੂੰ ਕੋਈ ਹੋ ਨਹੀਂ ਜਿਹੜੇ ਸਰਕਾਰ ਮੈਂ ਕਿਸੇ ਦੇਖੋ ਮੈਂ ਕਿਸੇ ਨਾ ਮੈਂ ਕਿਸੇ ਪਾਰਟੀ ਦੇ ਹੱਕ ਜਾਂ ਨਾ ਮੈਂ ਕਿਸੇ ਪਾਰਟੀ ਦੇ ਵਿਰੁੱਧ ਕੋਈ ਇਹੋ ਜਿਹੀ ਚਲੋ ਮੈਂ ਵੀ ਨਹੀਂ ਚਾਹੁੰਦਾ ਨਹੀਂ ਮੈਂ ਕਿਸੇ ਪੋਲਿਟਿਕਸ ਭਾਗ ਲੈਣਾ ਚਲੋ ਮੈਂ ਵੀ ਨਹੀਂ ਚਾਹੁੰਦਾ ਕਹਿਣਾ ਕਿ ਮੈਂ ਕਹਿਣਾ ਕਿ ਮੋਦੀ ਸਾਹਿਬ ਨੂੰ ਕਈ ਥਾਵਾਂ ਤੇ ਜਾਬਤਾ ਰੱਖਣ ਦੀ ਜ਼ਰੂਰਤ ਹੁੰਦੀ ਹੈ ਉਹ ਕਈ ਵਾਰੀ ਉਹ ਨਹੀਂ ਜਾਬਤਾ ਰੱਖਦੇ ਜਿਹੜਾ ਕਿ ਉਹਨੂੰ ਰੱਖਣਾ ਚਾਹੀਦਾ ਇਹਦੇ ਪੀਐਮ ਕਈ ਵਾਰੀ ਉਹ ਇਹਨਾਂ ਦੀ ਪਾਰਟੀ ਦੇ ਬੰਦੇ ਖੁਦ ਹੀ ਮਹਿਸੂਸ ਕਰਦੇ ਕਈ ਵਾਰੀ ਨਹੀਂ ਬੋਲਣਾ ਚਲੋ ਬਹੁਤ ਧੰਨਵਾਦ ਮੇਰੇ ਤੇ ਜਾਬਤਾ ਲੱਗਿਆ ਹੁਣ ਕਦੇ ਪ੍ਰੋਗਰਾਮ ਬਹੁਤ ਧੰਨਵਾਦ ਤਾਲੀਵਾਲ ਸਾਹਿਬ ਤੁਹਾਡਾ ਸਵਾਇ ਸਾਹਿਬ ਤੁਹਾਡਾ ਸਨਵਾਰੇ ਸਾਹਿਬ ਤੁਹਾਡਾ ਰਸਮਨਜੀਤ ਸਿੰਘ ਤੁਹਾਡਾ ਰੌਣਕੀ ਰਾਮ ਜੀ ਤੁਹਾਡਾ ਬਹੁਤ ਧੰਨਵਾਦ ਸਵਾਲ ਇੱਥੇ ਮੀਡੀਆ ਤੇ ਵੀ ਉੱਠੇ ਆ ਪ੍ਰਧਾਨ ਮੰਤਰੀ ਤੇ ਵੀ ਉੱਠੇ ਹੈਗੇ ਆ ਸਵਾਲ ਸਾਰਿਆਂ ਤੇ ਉੱਠਦੇ ਰਹਿਣੇ ਚਾਹੀਦੇ ਹੈਗੇ ਆ ਪਰ ਉਹ ਸਵਾਲਾਂ ਦੇ ਵਿੱਚ ਠੋਸ ਤੱਤ ਆ ਜਿਹੜੇ ਉਹ ਰਹਿਣੇ ਚਾਹੀਦੇ ਹੈਗੇ ਆ ਜੇ ਤੁਹਾਡਾ ਵਿਰੋਧ ਹੋ ਰਿਹਾ ਤੱਥਾਂ ਦੇ ਆਧਾਰ ਤੇ ਹੋ ਰਿਹਾ ਤੇ ਉਹ ਵਿਰੋਧ ਸਹਿਣ ਦੀ ਸ਼ਕਤੀ ਹੋਣੀ ਚਾਹੀਦੀ ਹੈ ਸਾਡਾ ਵੀ ਵਿਰੋਧ ਹੁੰਦਾ ਵਿਰੋਧ ਅਸੀਂ ਸਮਾਂਗੇ ਜ਼ਰੂਰ ਪਰ ਅਸੀਂ ਇਸ ਦੇਸ਼ ਦੇ ਵਿੱਚ ਜਿਹੜੇ ਸਵਾਲ ਉੱਠਦੇ ਹੈਗੇ ਆ ਅਤੇ ਜੇ ਉਹਨਾਂ ਸਵਾਲਾਂ ਦੇ ਜਵਾਬ ਨਹੀਂ ਮਿਲਣਗੇ ਤਾਂ ਵਿਰੋਧ ਕਰਨ ਵਿੱਚ ਪਿੱਛੇ ਨਹੀਂ ਹਟਾਂਗੇ ਕਿਉਂਕਿ ਸਾਡਾ ਕੰਮ ਹੈ ਅਤੇ ਜੇ ਸਾਡੀ ਸੰਸਥਾ ਕਮਜ਼ੋਰ ਹੋ ਜਾਵੇ ਕੀ ਤਾਂ ਅਸੀਂ ਜਵਾਬ ਦੇ ਕਿਹਨੂੰ ਹੋਵਾਂਗੇ ਲੋਕਤੰਤਰ ਨੂੰ ਜੇ ਬਚਾਉਣਾ ਹੈਗਾ ਤਾਂ ਇਹ ਜਿਹੜੇ ਚਾਰੇ ਖੰਭੇ ਹੈਗੇ ਇਹਨਾਂ ਨੂੰ ਮਜ਼ਬੂਤ ਕਰਨਾ ਪਵੇਗਾ ਅਤੇ ਉਸ ਦੇ ਲਈ ਚਾਰੇ ਜਿਹੜੇ ਪੁਲ ਹੈਗੇ ਆ ਉਹਨਾਂ ਨੂੰ ਪੁਲ ਦਾ ਕੰਮ ਕਰਨਾ ਪਵੇਗਾ ਜੇ ਪੁਲ ਕਿਸੇ ਹਿੱਸੇ ਤੋਂ ਟੁੱਟ ਗਿਆ ਤਾਂ ਦੁਰਘਟਨਾ ਹੋ ਸਕਦੀ ਹੈ ਇੰਤਜ਼ਾਰ ਕਰੋ ਇਹ ਦੁਰਘਟਨਾ ਨਾ ਹੋਵੇ ਅਤੇ ਜਿਹੜੀਆਂ ਪ੍ਰੈਸ ਕਾਨਫਰੰਸ ਕਰਕੇ ਸਵਾਲਾਂ ਦੇ ਜਵਾਬ ਦਿੱਤੇ ਜਾਣੇ ਚਾਹੀਦੇ ਆ ਉਹ ਜਵਾਬ ਦੇਣੇ ਚਾਹੀਦੇ ਅਸੀਂ ਅੱਜ ਵੀ ਇਹੀ ਉਮੀਦ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਸਾਹਿਬ ਸ਼ਾਇਦ ਜਾਂਦੇ ਜਾਂਦੇ ਇੱਕ ਪ੍ਰੈਸ ਕਾਨਫਰੰਸ ਜਾਂ ਦੋ ਪ੍ਰੈਸ ਕਾਨਫਰੰਸ ਕਰ ਜਾਣ ਅਤੇ ਸਾਨੂੰ ਵੀ ਪਤਾ ਲੱਗ ਜਾਏ ਕਿ ਉਹਨਾਂ ਦੇ ਮਨ ਵਿੱਚ ਕੀ ਹੈਗਾ ਸੀ ਜਿਹੜਾ ਉਹ ਰੇਡੀਓ 'ਤੇ ਕਹਿੰਦੇ ਰਹੇ ਅਤੇ ਕੈਮਰੇ ਅੱਗੇ ਜਦੋਂ ਸਵਾਲ ਪੁੱਛੇ ਜਾਣਗੇ ਜਾਂ ਕਲਮ ਜਿਹੜੀ ਲਿਖੇਗੀ ਉਹਨਾਂ ਅੱਗੇ ਕੀ ਬੋਲਣਗੇ ਅਸੀਂ ਇੰਤਜ਼ਾਰ ਕਰਾਂਗੇ ਇਸੇ ਉਮੀਦ ਨਾਲ ਪ੍ਰੋਗਰਾਮ ਸਮਾਪਤ ਕਰਦੇ ਹਾਂ ਬਹੁਤ ਧੰਨਵਾਦ